ਪਾਣੀ ਭਾਜੀ ਲੈ ਲਓ ਬਾਕੀ ਲੈ ਲਓ ਗਿਰਾਨੀ ਭਾਈ ਪਾਣੀ ਪੀਓ ਭਾਜੀ ਸਮਣਾ ਕਿੱਥੇ ਦਾ
ਆਪ ਹੀ ਉਹੀ ਲੈ ਜਾ, ਫੋਨ ਨੰਬਰ ਹੀ ਕਹੂਗਾ। ਹੈਲੋ, ਹਾਂ ਹਾਂ ਦੱਸ। ਬੈਲੈਂਸ ਨਾ ਕੀਤੇ, ਹੁਣ ਬੈਲੈਂਸ ਕਰਾ ਕੇ ਲਗਾਏ ਹੋਣਗੇ। ਕਰਾ ਫਿਰ। ਹਾਂਜੀ ਵੀਰ ਜੀ, ਵਧੀਆ ਭਰਾ ਜੀ, ਤੁਸੀਂ ਦੱਸੋ? ਹਾਂਜੀ ਹਾਂਜੀ ਭਾਜੀ, ਹੁਕਮ ਕਰੋ। ਠੀਕ, ਅੱਛਾ ਜੀ, ਹਾਂਜੀ ਹਾਂਜੀ, ਉਹ ਆਪਣੇ ਉਹ ਦੂਜੇ ਤੋਂ ਮਤੂ ਤੋਂ।
ਭੁੱਖ ਲੱਗੀ ਸੀ ਦਿਖਾਉਂਗੀ ਉਹਨੇ ਇਹ ਨੇੜੇ ਲੈ ਜਾਣਾ ਚਾਹੀਦਾ ਜੀ ਉਹਦਾ ਲੈ ਆਉਣੇ ਤੇ ਕੋਲ
एक अपलोड कर दो उस पर। ਸਟੈਂਡ ਦੂਜਾ ਨਹੀਂ ਸੀ ਉਹ? ਦਵਾਈ ਦੂਜਾ ਕਿੱਧਰ ਗਿਆ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਜੀ ਸਰਦਾਰ ਸੰਦੀਪ ਸਿੰਘ ਜੀ ਦੇ ਅੰਤਮ ਸੰਸਕਾਰ ਤੇ ਦੁਖੀ ਹਿਰਦੇ ਨਾਲ ਰਿਸ਼ਤੇਦਾਰ ਵੀਰ ਭੈਣ ਭਰਾ ਸਾਰੇ ਪਹੁੰਚੇ ਹਾਂ। ਸੋ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਮੇਰੇ ਵੀਰ ਸਰਦਾਰ ਸੰਦੀਪ ਸਿੰਘ ਦੇ ਅੰਤਮ ਸੰਸਕਾਰ ਤੇ ਦੁਖੀ ਹਿਰਦੇ ਨਾਲ ਪਹੁੰਚੇ ਨੇ, ਮੇਰਾ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਬਾਹਰ ਖੜੇ ਨੇ ਜਾਂ ਜਿਹੜੇ ਵੀਰ ਜਿਹੜੇ ਆ ਰਹੇ ਨੇ, ਉਹ ਵੀਰ ਗੁਰਦੁਆਰਾ ਸਾਹਿਬ ਦੇ ਪਹੁੰਚ ਕੇ ਉੱਥੇ ਗੁਰੂ ਘਰ ਵਿੱਚ ਪਰਿਵਾਰ ਵੱਲੋਂ ਗੁਰੂ ਦਾ ਲੰਗਰ ਤਿਆਰ ਕੀਤਾ ਗਿਆ। ਚਾਹ ਪਾਣੀ ਜਲ ਪਾਣੀ ਦਾ ਲੰਗਰ ਚੱਲ ਰਿਹਾ, ਉੱਥੇ ਲੰਗਰ ਛਕਣ। ਘਰ ਦੇ ਵਿੱਚ ਆਪਾਂ ਜ਼ਿਆਦਾ ਇੱਥੇ ਗੈਦਰਿੰਗ ਨਹੀਂ ਕਰਨੀ, ਕਿਉਂਕਿ ਆਪਣਾ ਯੋਧਾ ਦਾ ਜਿਹੜਾ ਅੰਤਮ ਸਰੀਰ ਹੈ ਉਹ ਲੈ ਕੇ ਆ ਰਹੇ ਨੇ। ਆਪਾਂ ਇੱਥੋਂ ਦਾ ਸਨਾਨ ਕਰਾ ਕੇ ਆਪਾਂ ਉਸ ਨੂੰ ਤਿਆਰ ਕਰਨਾ। ਸੋ ਸਾਰੀ ਸੰਗਤ ਨੂੰ ਜਿਹੜੇ ਉਹਨਾਂ ਦੇ ਸਰਦਾਰ ਸੰਦੀਪ ਸਿੰਘ ਦੇ ਅੰਤਮ ਦਰਸ਼ਨ ਨੇ ਉਹ ਵੱਡੇ ਸਕੂਲ ਦੀ ਗਰਾਊਂਡ ਦੇ ਵਿੱਚ ਕਰਾਏ ਜਾਣਗੇ। ਸੋ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਆ ਵੀ ਰਹੇ ਨੇ ਜਾਂ ਜਿਹੜੇ ਆ ਗਏ ਨੇ, ਜਿਹੜੇ ਬਾਹਰ ਖੜੇ ਨੇ, ਉਹ ਸਾਰੇ ਮੇਰੇ ਵੀਰ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਜਾਣ। ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਲੰਗਰ ਛਕੋ, ਜਲ ਪਾਣੀ ਛਕੋ, ਤੇ ਫਿਰ ਵੱਡੇ ਸਕੂਲ ਦੀ ਗਰਾਊਂਡ ਤੇ ਸਾਰੇ ਪਹੁੰਚ ਜਾਓ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਘਰ ਵਿੱਚ ਆਪਾਂ ਹੁਣ ਸੰਗਤ ਜਿਹੜੀ ਬੈਠਣੀ ਸੀ ਬੈਠ ਗਈ ਆ, ਬਾਕੀ ਹੁਣ ਜਗ੍ਹਾ ਬੈਠਣ ਵਾਸਤੇ ਹੈ ਨਹੀਂ ਗੀ। ਸੋ ਕੋਈ ਮੇਰਾ ਵੀਰ ਭਰਾ ਜਿਹੜਾ ਘਰ ਆਉਣ ਦੀ ਕੋਸ਼ਿਸ਼ ਨਾ ਕਰੇ। ਸਾਰੇ ਮੇਰੇ ਵੀਰ ਗੁਰਦੁਆਰਾ ਸਾਹਿਬ ਵਿਖੇ ਲੰਗਰ ਪਾਣੀ ਛਕ ਕੇ ਤੇ ਗਰਾਊਂਡ ਵਿੱਚ ਪਹੁੰਚਣ। ਜੋ ਸਰਦਾਰ ਸੰਦੀਪ ਸਿੰਘ ਜੀ ਦੇ ਅੰਤਮ ਦਰਸ਼ਨ ਆ ਉਹ ਵੱਡੇ ਸਕੂਲ ਦੀ ਗਰਾਊਂਡ ਵਿੱਚ ਕਰਾਏ ਜਾਣਗੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। सारी लाइट भी है। उधर ना कर दो, कर दो, कर दो।
ਇੱਧਰੋਂ ਜਦੋਂ ਇੱਧਰੋਂ ਆਵਾਜ਼ ਨਹੀਂ ਆਉਂਦੀ ਤਾਂ ਮੈਨੂੰ ਫੋਨ ਕਰਕੇ ਦੱਸਣ ਦਾ ਮਤਲਬ ਹੀ ਨਹੀਂ। ਆਵਾਜ਼ ਆਉਂਦੀ ਹੈ ਜੀ ਜਦੋਂ ਮੈਂ ਚਲਾਇਆ ਨਹੀਂ ਸਾਇਲੈਂਟ ਕਰ ਇਹ ਤਾਂ ਹੋਣ ਵਾਲੀ ਕਿ ਪਹਿਲੀ
ਚਾਰਜਰ ਮਿਲੂਗਾ ਦੱਸੋ
ਸ਼ਿਕਾਇਤ ਤਾਂ ਨਹੀਂ ਕੀਤੀ ਜੱਜੀ ਤਾਂ ਨਹੀਂ ਕੀਤੀ ਉਹਨਾਂ ਨੇ ਚੱਲ ਠੀਕ ਆ ਨਹੀਂ ਹੋ ਗਈ ਠੀਕ ਆ
ਇੱਥੇ ਬਥੇਰੇ ਬੈਠੇ ਤਾਂ ਐਮ ਹੈ ਐਮਐਲ ਕੇ ਦਿੱਤੀ ਜਾ ਲਈ ਜਾਂਦੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਆਏ ਹੋਏ ਸਾਰੇ ਹੀ ਰਿਸ਼ਤੇਦਾਰ ਸੰਗਤ ਮਿੱਤਰ ਸਾਰਿਆਂ ਬੇਨਤੀ ਹੈ ਕਿ ਜੋ ਵੀ ਮੇਰੇ ਵੀਰ ਭਰਾ ਅੱਜ ਸਰਦਾਰ ਸੁਖਬੀਰ ਸਿੰਘ ਜੀ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਤੇ ਵੱਡੇ ਗਰਾਊਂਡ ਵਿੱਚ ਸਾਰਿਆਂ ਦੇ ਬੈਠਣ ਦਾ ਪ੍ਰਬੰਧ ਕੀਤਾ ਟੀਣੀਆਂ ਦਾ ਤੇ ਮੇਰਾ ਵੀਰ ਆ ਜਾਓ। ਗੁਰਦੁਆਰਾ ਸਾਹਿਬ ਵਿਖੇ ਗੁਰੂ ਦਾ ਲੰਗਰ ਚੱਲ ਰਿਹਾ, ਚਾਹ ਪਾਣੀ ਦਾ ਲੰਗਰ ਚੱਲ ਰਿਹਾ। ਆਏ ਹੋਏ ਸਾਰੇ ਹੀ ਰਿਸ਼ਤੇਦਾਰ ਵੀਰ ਭਰਾ ਨੂੰ ਬੇਨਤੀ ਹੈ ਕਿ ਕਿਸੇ ਅੰਦਰ ਆਪਣੇ ਕੋਲ ਘਰ ਵਿੱਚ ਜਗ੍ਹਾ ਜਿਹੜੀ ਆ ਉਹ ਥੋੜੀ ਆ ਤੇ ਤਾਂ ਕਰਕੇ ਸਾਰੇ ਜਿਹੜੇ ਮੇਰੇ ਵੀਰ ਭਰਾ ਉੱਥੇ ਗੁਰਦੁਆਰਾ ਸਾਹਿਬ ਤੋਂ ਗੁਰੂ ਦਾ ਲੰਗਰ ਛਕ ਕੇ ਗਰਾਊਂਡ ਵਿੱਚ ਪਹੁੰਚ ਜਾਓ ਤਾਂ ਕਿ ਆਪਾਂ ਹੁਣ ਜੋ ਸਰਦਾਰ ਸੁਖਬੀਰ ਸਿੰਘ ਜੀ ਦਾ ਪਵਿੱਤਰ ਸਰੀਰ ਘਰ ਵਿੱਚ ਆ ਰਿਹਾ ਆਪਾਂ ਉਹਦਾ ਗਰਾਊਂਡ ਦਾ ਪ੍ਰਬੰਧ ਤਿਆਰ ਕਰਕੇ ਆਪਾਂ ਗਰਾਊਂਡ ਵਿੱਚ ਲੈ ਕੇ ਜਾਣਾ। ਉੱਥੇ ਸਾਰਿਆਂ ਨੂੰ ਜਿਹੜੇ ਸਰਦਾਰ ਸੁਖਬੀਰ ਸਿੰਘ ਦੇ ਦਰਸ਼ਨ ਕਰਾਏ ਜਾਣਗੇ। ਸੋ ਮੇਰੇ ਹੱਥਾਂ ਕੇ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਰਸਤਾ ਖਾਲੀ ਕਰ ਦਿਓ। ਕੋਈ ਵੀ ਗੱਡੀ ਰਸਤੇ 'ਚ ਖੜੀਦਾ ਹੋਵੇ, ਕੋਈ ਮੇਰਾ ਵੀਰ ਭਰਾ ਹੁਣ ਘਰ ਵਾਧੂ ਨਾ ਆਵੇ। ਜੇ ਕੋਈ ਵੀਰ ਭਰਾ ਆਏ ਵੀ ਆ ਘਰ 2 ਮਿੰਟ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਸਾਰੇ ਮੇਰੇ ਵੀਰ ਜਿਹੜੇ ਉੱਥੇ ਗਰਾਊਂਡ ਵਿੱਚ ਪਹੁੰਚ ਜਾਣ।
ਜਿੰਨੇ ਮੇਰੇ ਵੀਰ ਆਸੇ ਪਾਸੇ ਖੜੇ ਆ, ਕਿਉਂਕਿ ਆਪਾਂ ਬੜੇ ਇੱਕ ਦੁਖੀ ਸਮੇਂ ਤੇ ਆਏ ਆ, ਬਹੁਤ ਦੁਖਦਾਈ ਸਮਾਂ ਤੇ ਆਪਾਂ ਇੱਥੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰੀਏ। तो बेनती है कि मेरे वीर भरा रिश्तेदार सारे सत्कारयोग सारे सारे मेरे वीर भरा जो गुरद्वारा साहब पहुंचो, बड़े स्कूल की गवर्नमेंट पहुंचो, उसमें बैठने की जगह बनी है, उससे जापान की सेवा चल रही है। बेनती परिवार का अपनी वाहिगुरू जी का खालसा वाहिगुरू जी की फतेह। चलो
Thank you.
ਤੇ ਦੁੱਖ ਦੇ ਘੜੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ ਉਹਨਾਂ ਨੂੰ ਫਿਰ ਨਿਮਰਤਾ ਨਾਲ ਬੇਨਤੀ ਸਾਰਿਆਂ ਨੂੰ ਕਿ ਜਿੰਨੇ ਮੇਰੇ ਵੀਰ ਇੱਥੇ ਆਏ ਨੇ ਸਾਰੇ ਹੀ ਗਰਾਊਂਡ ਵਾਲੇ ਪਾਸਿਆਂ ਤੋਂ ਚਲੇ ਜਾਣ। ਆਪਣੇ ਸ਼ੇਰ ਦਾ ਜਿਹੜਾ ਪਵਿੱਤਰ ਸਰੀਰ ਆ ਉਹ ਆ ਰਿਹਾ ਵਾ, ਅਸੀਂ ਸਿਰਫ ਵਿਹੜੇ ਦੇ ਵਿੱਚ ਜਾ ਕੇ ਸਿਰਫ ਉਹਦਾ ਇੱਥੇ ਜਲ ਛੋ ਕਰਾ ਕੇ 10 ਮਿੰਟ ਤੇ ਪਵਿੱਤਰ ਸਰੀਰ ਨੂੰ ਗਰਾਊਂਡ ਵਿੱਚ ਲੈ ਜਾਣਾ, ਉੱਥੇ ਸਾਰੇ ਦਰਸ਼ਨ ਕਰਾਏ ਜਾਣਗੇ। ਸੋ ਮੇਰੀ ਬੇਨਤੀ ਨੂੰ ਮੰਨੋ। ਸੋ ਵਾਰ-ਵਾਰ ਬੇਨਤੀ ਕਰਦੇ ਸਾਡੇ ਸਾਰੇ ਹੀ ਵੀਰ ਸਤਿਕਾਰਯੋਗ ਸਾਰੇ ਰਿਸ਼ਤੇਦਾਰ ਭੈਣ ਭਰਾ ਆਏ ਆ। ਬੀਬੀਆਂ ਭੈਣਾਂ ਨੂੰ ਬੇਨਤੀ ਕਿ ਅੰਦਰ ਬੈਠਣ ਵਾਸਤੇ ਜਗ੍ਹਾ ਹੈ ਨਹੀਂਗੀ, ਉਹ ਵੀ ਮੇਰੀਆਂ ਭੈਣਾਂ ਹੌਲੀ-ਹੌਲੀ ਤੁਰ ਕੇ ਗਰਾਊਂਡ ਵਿੱਚ ਪਹੁੰਚਣ ਤਾਂ ਕਿ ਆਪਾਂ ਜਿਹੜਾ ਇੱਥੋਂ ਸਰੀਰ ਸੰਦੀਪ ਸਿੰਘ ਜੀ ਦਾ ਉਹ ਆਪਾਂ ਉੱਥੇ ਗਰਾਊਂਡ ਵਿੱਚ ਲੈ ਜਾਣਾ। ਜਿਹੜੀ ਅੰਤਮ ਯਾਤਰਾ ਹੋਣੀ ਸੰਦੀਪ ਸਿੰਘ ਦੀ ਉਹ ਆਪਾਂ ਗਰਾਊਂਡ ਵਿੱਚੋਂ ਸ਼ੁਰੂ ਕਰਦੇ ਆ। ਉੱਥੋਂ ਆਪਾਂ ਪੈਦਲ ਆਪਾਂ ਸੰਦੀਪ ਸਿੰਘ ਦੀ ਜਿਹੜੀ ਅੰਤਮ ਦੇਹ ਆ ਉਹ ਲੈ ਕੇ ਜਾਣੀ ਆ ਸ਼ਮਸ਼ਾਨ ਘਾਟ ਤੋਂ। ਸਾਰੇ ਮੇਰੇ ਵੀਰ ਭਰਾ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਹੌਲੀ-ਹੌਲੀ ਤੁਰ ਕੇ ਗਰਾਊਂਡ ਵਿੱਚ ਪਹੁੰਚਣ। ਕੋਈ ਵੀ ਇੱਥੇ ਵਿਹੜੇ ਵਿੱਚ ਬੈਠਣ ਦੀ ਕੋਸ਼ਿਸ਼ ਨਾ ਕਰੇ, ਵਿਹੜਾ ਖਾਲੀ ਕਰ ਦਿੱਤਾ ਜਾਵੇ। ਸੋ ਬੇਨਤੀ ਨੂੰ ਪ੍ਰਵਾਨ ਕਰਦਾ ਸਾਰੇ ਸਤਿਕਾਰਯੋਗ ਸਾਡੇ ਵੀਰ ਭਰਾ ਆਏ ਨੇ, ਸਾਰਿਆਂ ਨੂੰ ਵਾਰ-ਵਾਰ ਬੇਨਤੀ ਕਰਦੇ ਆ ਕਿ ਰਸਤਾ ਵੀ ਖਾਲੀ ਕਰ ਦਿਓ ਤੇ ਵਿਹੜੇ ਵਿੱਚ ਵੀ ਜਿਹੜੇ ਮੇਰੇ ਵੀਰ ਭੈਣਾਂ ਬੈਠੇ ਨੇ ਉਹ ਸਾਰੇ ਹੀ ਗਰਾਊਂਡ ਵੱਲ ਜਾਣ ਨੂੰ ਤਿਆਰੀ ਕਰ ਲਓ ਕਿ ਉਹ ਜਿਹੜਾ ਪਵਿੱਤਰ ਸਰੀਰ ਆ ਉਹ ਗੱਡੀ ਵਿੱਚ ਜਾਣਾ ਤੇ ਉਸ ਨਾਲ ਕਈਆਂ ਕੋਲ ਤੁਰ ਕੇ ਜਾ ਨਹੀਂ ਹੋਣਾ। ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਾਹਿਬ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਮੇਰੇ ਵੀਰ ਭਰਾ ਰਿਸ਼ਤੇਦਾਰ ਅੱਜ ਸਰਦਾਰ ਸੰਦੀਪ ਸਿੰਘ ਜੀ ਦੇ ਅੰਤਿਮ ਸੰਸਕਾਰ ਦੇ ਸਮੇਂ ਪਹੁੰਚੇ ਨੇ, ਜਿਹੜੇ ਮੇਰੇ ਵੀਰ ਗਰਾਊਂਡ ਦੇ ਵਿੱਚੋਂ ਘਰ ਵੱਲ ਨੂੰ ਆਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਧਰ ਨੂੰ ਨਾ ਆਓ, ਗਰਾਊਂਡ ਵਿੱਚ ਰੁਕ ਜਾਓ। ਜਿਹੜੇ ਘਰ ਵੀ ਰਿਸ਼ਤੇਦਾਰ ਭੈਣ ਭਰਾ ਬੈਠੇ ਨੇ ਉਹ ਵੀ ਗਰਾਊਂਡ ਵੱਲ ਆ ਰਹੇ ਨੇ। ਕੋਈ ਵੀ ਮੇਰਾ ਵੀਰ ਭਰਾ ਘਰ ਵੱਲ ਨੂੰ ਆਉਣ ਦੀ ਕੋਸ਼ਿਸ਼ ਨਾ ਕਰੇ। ਆਪਾਂ ਸੰਦੀਪ ਸਿੰਘ ਜੀ ਦਾ ਪਵਿੱਤਰ ਸਰੀਰ ਜਿਹੜਾ ਉਹ ਗਰਾਊਂਡ ਵਿੱਚ ਲੈ ਕੇ ਜਾਣਾ ਤੇ ਉੱਥੇ ਸਾਰਿਆਂ ਨੂੰ ਅੰਤਮ ਦਰਸ਼ਨ ਕਰਾਏ ਜਾਣਗੇ। ਨਿਮਰਤਾ ਸਾਹਿਬ ਬੇਨਤੀ ਹੈ ਵੀਰ ਜੀ, ਜਿਹੜੇ ਵੀ ਮੇਰੇ ਵੀਰ ਦੁਖੀ ਹਿਰਦੇ ਨਾਲ ਇੱਥੇ ਆਏ ਨੇ, ਸਾਰੇ ਲੋਕ ਵੀਰ ਜਿਹੜੇ ਆ ਉਹ ਗਰਾਊਂਡ ਵਿੱਚੋਂ ਘਰ ਵੱਲ ਨੂੰ ਆ ਰਹੇ ਨੇ। ਇੱਥੇ ਆਪਣਾ ਰਸਤੇ ਦੇ ਵਿੱਚ ਰਸ਼ ਬਹੁਤ ਹੋ ਜਾਣਾ, ਸੋ ਜਿਹੜੇ ਮੇਰੇ ਵੀਰ ਰਸਤੇ ਵਿੱਚ ਖੜੇ ਵੀ ਨੇ ਉਹਨਾਂ ਨੂੰ ਬੇਨਤੀ ਹੈ ਕਿ ਸਾਰੇ ਗਰਾਊਂਡ ਵਿੱਚ ਚਲੇ ਜਾਓ। ਜਦੋਂ ਆਪਾਂ ਗਰਾਊਂਡ ਵੱਲ ਜਾਵਾਂਗੇ ਤੇ ਜਿਹੜੇ ਗਰਾਊਂਡ ਵੱਲੋਂ ਘਰ ਨੂੰ ਆ ਰਹੇ ਨੇ ਉਹਨਾਂ ਨੂੰ ਵੀ ਆਪਾਂ ਰੋਕ ਕੇ ਗਰਾਊਂਡ ਵਿੱਚ ਲੈ ਜਾਈਏ। ਸੋ ਮੇਰੀ ਬੇਨਤੀ ਪ੍ਰਵਾਨ ਕਰਨੀ, ਮੇਰਾ ਜੁੜ ਕੇ ਬੇਨਤੀ ਹੈ ਸਾਰੇ ਹੀ ਆਏ ਹੋਏ ਦੁਖੀ ਹਿਰਦੇ ਨਾਲ ਵੀਰਾਂ ਭਰਾਵਾਂ ਨੂੰ ਕਿ ਗਰਾਊਂਡ ਦੇ ਵਿੱਚੋਂ ਘਰ ਵੱਲ ਨੂੰ ਨਾ ਆਓ। ਘਰ ਵੱਲ ਆਉਣ ਨਾਲ ਕੋਈ ਫਾਇਦਾ ਨਹੀਂ ਹੋਣਾ। ਆਪਾਂ ਅੱਜ ਅੰਤਮ ਸਮੇਂ ਤੇ ਜੋ ਸਰਦਾਰ ਸੰਦੀਪ ਸਿੰਘ ਦਾ ਸੰਸਕਾਰ ਹੋਣਾ, ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ। ਸ਼ਰਧਾ ਦੇ ਫੁੱਲ ਤਾਂ ਹੀ ਭੇਟ ਹੈ ਕਿ ਆਪਾਂ ਬੜੇ ਹੀ ਸਤਿਕਾਰ ਦੇ ਨਾਲ ਆਪਾਂ ਰਹਿ ਕੇ ਅੱਜ ਦਾ ਜਿਹੜਾ ਦੁਖੀ ਸਮਾਂ ਨੂੰ ਆਪਾਂ ਕੱਟਾ। ਸੋ ਬੇਨਤੀ ਹੈ ਕਿ ਕੋਈ ਮੇਰਾ ਭਰਾ ਜਿਹੜਾ ਗਰਾਊਂਡ ਵਿੱਚੋਂ ਘਰ ਨੂੰ ਨਾ ਆਵੇ। ਜਿਹੜੇ ਮੇਰੇ ਵੀਰ ਘਰ ਵਿੱਚ ਆ ਉਹ ਸਾਰੇ ਚਲੇ ਜਾਣ। ਇਹੀ ਆਪਣੀ ਜਿਹੜੀ ਸਰਦਾਰ ਸੰਦੀਪ ਸਿੰਘ ਨੂੰ ਅੰਤਮ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ, ਹਾਂ ਭਾਈ ਕਰਨਾ ਕਿਆ ਕੋਈ ਜ਼ਿਆਦਾ ਕੰਮ ਕਰੇ ਹੈ ਨਹੀਂ ਕੋਈ ਕਾਰ ਹੈ। ਇੱਕ ਤਾਂ ਵਿੱਚ ਹੀ ਹੈ ਕੈਮਰੇ ਦੀ ਪਹੁੰਚ ਵੀ ਤੇ ਇੱਕ ਕਾਰ ਨੂੰ ਕਰੇ ਮੈਂ ਕਹਿੰਦਾ ਬਸ ਦੋਵੇਂ ਚੌਂਟ ਦੀ ਹੈ। ਠੀਕ ਆ, ਬਾਕੀ ਸਾਰਾ ਕੁਝ ਹੋ ਗਿਆ। ਠੀਕ ਆ, 4 ਬੈਂਕ ਨਾ ਕੈਮਰੇ ਵਾਲੀਆਂ, 2 ਐਮਰਜੈਂਸੀ ਵਾਲੀਆਂ ਵਾ ਸਾਈਡ ਵਾਲੀ ਜੇਬ 'ਚ ਪਈਆਂ। ਐਮਰਜੈਂਸੀ ਵਾਲਾ ਚਾਰਜਰ ਉੱਤੇ ਪਿਆ ਤੇ ਮੋਬਾਈਲ ਵਾਲਾ ਚਾਰਜਰ ਸਾਈਡ 'ਤੇ ਪਿਆ। ਠੀਕ ਆ, ਹਾਂ ਠੀਕ ਆ।
ਕਿਸੇ ਪਾਸੇ ਵੱਲੋਂ ਵੀ ਉੱਠ ਕੇ ਆਉਣ ਦੀ ਕੋਸ਼ਿਸ਼ ਨਾ ਕਰੇ। ਜਿਹੜੇ ਮੇਰੇ ਵੀਰ ਦੌੜ ਤੇ ਗੁਰਦੁਆਰਾ ਸਾਹਿਬ ਦੇ ਉੱਥੇ ਰਹਿਣ ਤੇ ਜਿਹੜੇ ਮੇਰੇ ਵੀਰ ਰਸਤੇ 'ਚ ਖੜੇ ਆ ਗਰਾਊਂਡ ਵਿੱਚ ਪਹੁੰਚ ਜਾ। ਮੇਰੇ ਵੀਰ ਆਪਣੀ ਇਹੀ ਆਪਣੇ ਜੀਵਨ ਨੂੰ ਸੱਚੀ ਸੁਧਾਰਨੀ ਹੋਊਗੀ। ਕੋਈ ਮੇਰਾ ਵੀਰ ਭਰਾ ਉੱਥੇ ਜਾਂ ਇਸ ਰਾਜ ਕਰਨ ਦੀ ਕੋਸ਼ਿਸ਼ ਨਾ ਕਰੇ। ਉਹ ਜਿਸ ਤਰ੍ਹਾਂ ਸੱਚੀ ਤੇ ਜਿਹੜਾ ਸ਼ਾਂਤੀ ਕਰਦਾ ਸੀ ਆਪਾਂ ਉਸੇ ਹਿਸਾਬ ਨਾਲ ਅੱਜ ਅੱਜ ਮੇਰੇ ਸਾਰੇ ਜਿੰਨੇ ਸਾਰੇ ਨੂੰ ਬੇਨਤੀ ਆ ਕਿ ਕੋਈ ਵੀ ਮੇਰਾ ਵੀਰ ਕੋਈ ਵੀ ਮੇਰਾ ਵੀਰ ਦਾ ਆਉਣਾ ਦੀ ਕੋਸ਼ਿਸ਼ ਕਰੋ। ਮੇਰੇ ਵੀਰ ਨਾਲ ਜਿੱਥੇ ਖੜੇ ਹੋ ਤੇ ਖੜੇ ਬਾਹਰ ਇਹਦਾ ਨਾਮ ਜਪੋ ਵਾਹਿਗੁਰੂ ਦਾ ਨਾਮ ਜਪੋ। ਕੋਈ ਵੀ ਮੇਰਾ ਵੀਰ ਸਾਰੇ ਨੂੰ ਬੇਨਤੀ ਆ ਕਿਸੇ ਮੇਰੇ ਵੀਰ ਨੇ ਸਿਰਫ ਜਿਹੜੇ ਸਾਡੇ 2-4 ਨੌਜਵਾਨ ਜਿਹੜੇ ਆ ਇਸ ਵੀਰ ਦੀ ਸੇਵਾ ਕਰਨ ਵਾਸਤੇ ਅੱਗੇ ਖੜੇ ਨੇ ਉਹੀ ਅੱਗੇ ਹੋਣਗੇ। ਬਾਕੀ ਮੇਰੇ ਵੀਰ ਜਿਹੜੇ ਉਹ ਸਾਰੇ ਹੀ ਸਾਈਡ ਤੇ ਖੜੇ ਹੋ ਕੇ ਬੜੇ ਸ਼ਾਂਤੀ ਹਿਰਦੇ ਨਾਲ
ਸਾਡੇ ਸ਼ੇਰ ਦੇ ਅੰਤਮ ਦਰਸ਼ਨ ਕਰੋ ਤੇ ਪ੍ਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰੋ। ਆ ਗਈ ਮੇਰੇ ਸ਼ੇਰ ਦੀ ਭਾਜੀ, ਮੇਰਾ ਸ਼ੇਰ ਆ ਗਿਆ। ਸੋ ਇੱਥੇ ਹੀ ਰੋਕ ਲਓ ਗੱਡੀ ਮੇਰੇ ਵੀਰ, ਇੱਥੇ ਰੋਕ ਲਓ ਗੱਡੀ, ਪਿੱਛੇ ਬੈਕ ਨਹੀਂ ਜਾਣੀ। ਸੋ ਕਿਸੇ ਨੇ ਮੇਰੇ ਵੀਰ ਨੇ ਗੱਡੀ ਰੋਕ ਕੇ ਵੀਰ ਮੇਰੇ ਜੀ, ਐਂਬੂਲੈਂਸ ਦਾ ਡਰਾਈਵਰ ਸਾਹਿਬ ਗੱਡੀ ਦੇਖ ਕੇ ਖਿਆਲ ਨਾਲ। ਜਿਹੜੇ ਵੀਰ ਮੋਰੇ ਰਸਤੇ ਵਿੱਚ ਆ ਉਹ ਘਰ ਵੱਲ ਨੂੰ ਆਉਣ ਦੀ ਕੋਸ਼ਿਸ਼ ਨਾ ਕਰੋ ਮੇਰੇ ਵੀਰ, ਘਰ ਵੱਲ ਨੂੰ ਆਉਣ ਦੀ ਕੋਸ਼ਿਸ਼ ਨਾ ਕਰਿਓ। ਐਂਬੂਲੈਂਸ ਦੇ ਅੱਗੇ ਨਾ ਕੋਈ ਵੀ ਹੋਇਓ। ਸਾਰੇ ਮੇਰੇ ਵੀਰ ਰਸਤਾ ਸਾਫ਼ ਰੱਖਿਓ। ਕੋਈ ਵੀ ਮੇਰਾ ਵੀਰ ਰਸਤੇ ਵਿੱਚੋਂ ਘਰ ਵੱਲ ਨੂੰ ਆਉਣ ਦੀ ਕੋਸ਼ਿਸ਼ ਨਾ ਕਰਿਓ। ਸਾਡੀ ਇਹੀ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਹੈ। साइड से होते जाओ मेरे भी, साइड से होते जाओ। जगह सारी खाली कर दो, गेट तक मेरे भी सारी जगह खाली कर दो। जिस तरह पहला बेनती की है कि सारी संगत जी बैठी हो, बैठी रहो, बैठ के बड़े शांतमय तरीके से नाल आपां जो अंतिम यात्रा कटनी है। सारे मेरे वीर साइड से हो जाओ, सारे साइड से हो जाओ। ਐਂਬੂਲੈਂਸ ਵਾਲੇ ਵੀਰ ਨੂੰ ਮੇਰੇ ਨੂੰ ਬੇਨਤੀ ਹੈ ਕਿ ਉਹ ਐਂਬੂਲੈਂਸ ਜਿਹੜੀ ਆ ਬਾਹਰ ਅੱਗੇ ਲੈ ਜਾਣ ਤਾਂ ਕਿ ਜਿਹੜੀਆਂ ਦੂਜੀਆਂ ਗੱਡੀਆਂ ਨੇ ਇਹ ਹੁਣ ਅੱਗੇ ਆਪਣੀਆਂ ਕੀਤੀਆਂ ਜਾਣ। खोलियो दीदी, थोड़ा सा लाइट चलता खोलियो, खोलने लगी। तो अपने से बना के मैं ये बनाई आलू हाँ जी कर दो।
ਹੈਲੋ ਹੈਲੋ ਆਵਾਜ਼ ਕਰੋ। ਨਿਮਰਤਾ ਸਾਹਿਬ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਮੇਰੇ ਵੀਰ ਭਰਾ ਰਿਸ਼ਤੇਦਾਰ ਸੰਦੀਪ ਸਿੰਘ ਦੇ ਇਸ ਟਾਈਮ ਦਰਸ਼ਨ ਕਰ ਰਹੇ ਨੇ, ਮੇਰੀ ਨਿਮਰਤਾ ਸਾਹਿਬ ਬੇਨਤੀ ਹੈ ਕਿ ਸਾਰੇ ਪਿੱਛੇ ਹਟ ਜਾਓ। ਸਾਰੇ ਮੇਰੇ ਵੀ ਦਰਸ਼ਨ ਜਿਹੜੇ ਮੂਵੀਆਂ ਬਣਾ ਰਹੇ ਨੇ ਉਹ ਖੜੇ ਉੱਥੋਂ ਕੋਈ ਪਿੱਛੇ ਨਹੀਂ ਹੋ ਰਿਹਾ। ਸੋ ਜੇ ਆਪਾਂ ਨੂੰ ਸੰਦੀਪ ਸਿੰਘ ਦੇ ਨਾਲ ਅੱਜ ਆਪਾਂ ਇੰਨੇ ਗਹਿਰੇ ਦੁੱਖ ਵਿੱਚ ਆਏ ਆ ਤੇ ਆਪਾਂ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ ਕਿ ਰਸ਼ ਕਰੀਏ। ਆਪਾਂ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਮੇਰੇ ਵੀ ਨੌਜਵਾਨ ਜਿੰਨੇ ਪਿੱਛੇ ਹੋ ਜਾਓ ਤਾਂ ਕਿ ਮੇਰੀਆਂ ਬੀਬੀਆਂ ਭੈਣਾਂ ਜਿਹੜਾ ਦੁਖੀ ਪਰਿਵਾਰ ਉਹ ਪਿੱਛੇ ਖੜੇ, ਆਪਾਂ ਸਾਰੇ ਮੋਹਰੇ ਖੜ ਕੇ ਮੇਰੇ ਵੀ ਪਿੱਛੇ ਹੋ ਜਾਓ, ਸਾਰੇ ਪਿੱਛੇ ਹਟ ਜਾਓ। ਨਿਮਰਤਾ ਸਾਹਿਬ ਬੇਨਤੀ ਆ, ਕੋਈ ਮੇਰੇ ਵੀਰ ਇਸ ਤਰ੍ਹਾਂ ਰਸ਼ ਨਾ ਪਾਓ। ਤੁਹਾਨੂੰ ਪਹਿਲਾਂ ਇਸੇ ਨੂੰ ਬੇਨਤੀ ਕੀਤੀ ਕਿ ਕੋਈ ਉੱਠਿਓ ਨਾ, ਪਰ ਕਿਸੇ ਨੇ ਬੇਨਤੀ ਨੂੰ ਮੰਨਿਆ ਨਹੀਂ। ਸੋ ਮੇਰੀ ਫਿਰ ਹੱਥ ਬੰਨ ਕੇ ਬੇਨਤੀ ਆ ਕਿ ਰਸ਼ ਨਾ ਬਣਾਈਏ। ਆਪਾਂ ਏਦਾਂ ਆਪਾਂ ਬੜੇ ਸ਼ਾਂਤਮਈ ਢੰਗ ਦੇ ਨਾਲ ਆਪਾਂ ਜਿਹੜੇ ਅੰਤਿਮ ਦਰਸ਼ਨ ਕਰੀਏ ਸੰਦੀਪ ਸਿੰਘ ਦੇ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਬਾਹਰ ਆ ਜਾਓ, ਮੇਰੇ ਵੀਰ ਜਿੰਨੇ ਵੀ ਅੰਦਰ ਆ ਸਾਰੇ ਬਾਹਰ ਆ ਜਾਓ, ਬਾਹਰ ਆ ਜਾਓ। ਆਪਾਂ ਗਰਾਊਂਡ ਦੇ ਚੱਲੀਏ, ਆ ਜਾਓ ਮੇਰੇ ਵੀਰ ਬਾਹਰ ਸਾਰੇ ਆ ਜਾਓ। ਆਪਣੀ ਇਹੀ ਸੱਚੀ ਸ਼ਰਧਾਂਜਲੀ ਹੋਊਗੀ ਸੰਦੀਪ ਸਿੰਘ ਨੂੰ। ਆਪਾਂ ਉੱਥੇ ਗਰਾਊਂਡ ਤੇ ਜਾ ਕੇ ਸਾਰੇ ਦਰਸ਼ਨ ਕਰਾਂਗੇ। ਇੱਥੇ ਘਰ ਮੇਰੀਆਂ ਬੀਬੀਆਂ ਭੈਣਾਂ ਨੂੰ ਦਰਸ਼ਨ ਕਰ ਲੈਣ ਦਿਓ, ਮੇਰੇ ਬੱਚਿਆਂ ਨੂੰ, ਮੇਰੀਆਂ ਭੈਣਾਂ ਨੂੰ, ਉਹਨਾਂ ਨੂੰ ਮਾਂ ਨੂੰ ਦਰਸ਼ਨ ਕਰ ਲੈਣ ਦਿਓ। ਆਪਾਂ ਨਾ ਰਸ਼ ਕਰੀਏ ਮੇਰੇ ਵੀਰ ਜੀ, ਆ ਜਾਓ। ਮੇਰੀ ਬੇਨਤੀ ਆ ਸਾਰਿਆਂ ਨੂੰ, ਆ ਜਾਓ ਬਾਹਰ ਨੂੰ ਮੇਰੇ ਵੀਰ। ਜੇ ਅੱਜ ਆਪਾਂ ਸੰਦੀਪ ਸਿੰਘ ਨਾਲ ਦੁੱਖ ਦੇ ਉੱਤੇ ਆਏ ਆ, ਪਰਿਵਾਰ ਨਾਲ ਹਮਦਰਦੀ ਕਰਨਾ ਹੈ ਤੇ ਆਪਾਂ ਸ਼ਾਂਤੀ ਬਣਾ ਕੇ ਰੱਖੀਏ। ਆ ਜਾਓ ਮੇਰੇ ਵੀਰ, ਜਿਹੜੇ ਵੀ ਲਾਗੇ ਆ ਬਾਹਰ ਆ ਜਾਓ, ਉੱਥੇ ਦਰਸ਼ਨ ਕਰ ਲੈਣ ਦਿਓ, ਭੈਣਾਂ ਨੂੰ ਦਰਸ਼ਨ ਕਰ ਲੈਣ ਦਿਓ। ਸੋ ਫਿਰ ਨਿਮਰਤਾ ਸਾਹਿਬ ਬੇਨਤੀ ਆ ਮੇਰੇ ਸਾਰੇ ਵੀਰ ਭਰਾਵਾਂ ਜਿਹੜੇ ਇੰਨੇ ਦੁਖੀ ਹਿਰਦੇ ਨਾਲ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਮੇਰੇ ਵੀਰ ਲਾਗੇ ਰਸ਼ ਨਾ ਕਰੋ। ਦੇਖੋ ਕਿੱਦਾਂ ਦਾ ਮਾਹੌਲ ਬਣ ਗਿਆ, ਰਸ਼ ਇੰਨਾ ਹੋ ਗਿਆ, ਏਦਾਂ ਚੰਗਾ ਨਹੀਂ ਲੱਗਦਾ। ਉਹ ਜਿਹੜੀਆਂ ਮੇਰੀਆਂ ਭੈਣਾਂ, ਮਾਂ ਸੰਦੀਪ ਸਿੰਘ ਦੀ ਦੂਜੇ ਬੱਚੇ ਨਿੱਕੇ ਨਿੱਕੇ ਆ, ਉਹਨਾਂ ਨੂੰ ਅੱਗੇ ਹੋਣ ਦਾ ਮੌਕਾ ਦਈਏ। ਆਪਾਂ ਇਸ ਤਰ੍ਹਾਂ ਦਾ ਨਾ ਰਸ਼ ਬਣਾਈਏ। ਆ ਜਾਓ ਮੇਰੇ ਵੀਰ ਸਾਰੇ ਬਾਹਰ ਆ ਜਾਓ, ਜਿੰਨੇ ਵੀ ਆ ਮੇਰੇ ਵੀਰ ਸਾਰੇ ਸਿਆਣੇ ਸਮਝਦਾਰ ਰਿਸ਼ਤੇਦਾਰ ਭੈਣ ਭਰਾ ਬਾਹਰ ਆ ਜਾਓ ਸਾਰੇ। ਅੱਗੇ ਦਾ ਮਾਹੌਲ ਵੇਖ ਕੇ ਤੇ ਅੱਗੇ
ਇੱਥੇ ਕੀ ਕਰਨਾ ਕਰਨਾ ਤਾਂ ਸਿਆਵੇ ਛੱਡ ਜੀ ਉਰੇ ਮਾਰ ਦੇ ਉਰੇ ਗੱਲ ਸ਼ੋਟ ਵੀ ਨਹੀਂ ਦੂਏ ਦਿਨ ਇਹਦੇ ਚੱਲ ਦਿੰਦਾ ਹੁਣ
ਲੋਕਾਂ ਨੂੰ ਦਿਖਾਉਣਾ ਹੁਣ ਆਪਾਂ ਦੇਖ ਆਈਏ ਆਪਾਂ ਗਰਾਊਂਡ 'ਚ ਕੀ ਕਰਦੇ ਜਿਹੜੇ ਦਿਖਾਇਆ ਉਹਨਾਂ ਨੂੰ ਦਿਖਾਇਆ ਉਹਨਾਂ ਨੂੰ ਦੇਖਦੇ ਦੇਖਦੇ ਨਿਆਣੇ ਵੇਖਦੇ ਹਾਂ ਹਾਂ ਜਿਹੜੀ ਘਰੇ ਵਾਲੀ ਆ ਉਹ ਸਮਝਦਾ ਨਹੀਂ ਉਹਨਾਂ ਨੂੰ ਮੂੰਹ ਨਾਲ ਚਮਾਉਣ ਲਾਉਂਦੇ ਮੂੰਹ 'ਚ ਉਹਨਾਂ ਦਵਾਈ ਲੱਗੀ ਮਤਲਬ
ਕਿੱਥੇ ਲੱਗਿਆ ਹੋਇਆ ਆਪਣਾ ਕਿਹੜੀ ਹੋਰ ਲੱਗਿਆ ਹੈ ਮੈਂ ਮੁੜ ਕੇ ਲੱਭਣਾ ਪੈਂਦਾ ਇੱਥੇ ਲੱਗੀ ਹੋਈ ਜਿਹੜੇ ਵੀ ਮੇਰੇ ਵੀਰ ਭਰਾ ਰਿਸ਼ਤੇਦਾਰਾਂ ਨੇ ਬੋਲ ਸੰਦੀਪ ਸਿੰਘ ਦੇ ਦਰਸ਼ਨ ਕਰ ਲਏ ਨੇ ਉਹਨਾਂ ਸਰਕਾਰ ਹੀ ਹੋਇਆ ਉਹਦੇ ਸੰਸਾਰ ਘਾਟ ਪੂਰਾ ਤੋਂ ਚਲੇ ਜਾਣ ਰੌੜ ਵੱਲ ਨਾ ਠੀਕ ਹੈ ਫੋਨ ਲਾ ਦੂੰ ਠੀਕ ਹੈ ਠੀਕ ਹੈ ਠੀਕ ਕਰਦੇ ਨੇ ਉਹ ਸਾਰੇ ਹੀ ਗਰਾਊਂਡ ਵੱਲ ਨਾ ਜਾਣ ਉਹ ਸੰਸਾਰ ਭੂਮੀ ਤੋਂ ਜਾਣ ਉਹ ਜਦੋਂ ਤੱਕ ਬੇਨਤੀ ਆ ਕਿ ਗਰਾਊਂਡ ਦੇ ਵਿੱਚ ਸਾਡੇ ਹੋਰ ਜਿਹੜੇ ਰਿਸ਼ਤੇਦਾਰ ਭੈਣ ਭਰਾ ਖੜੇ ਨੇ ਉਹਨਾਂ ਦੇ ਵੀ ਦਰਸ਼ਨ ਕਰਦੇ ਨੇ ਕਿ ਆਪਾਂ ਉੱਥੇ ਜਾ ਕੇ ਰੱਖ ਜਿਹੜਾ ਉਹ ਬਣਾਈਏ ਉੱਥੇ ਰੱਖ ਨਾ ਹੋਵੇ ਸੋ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਘਰ ਵਾਸੀ ਹੋ ਕੇ ਸਿੱਧੇ ਹੀ ਸੰਸਾਰ ਭੂਮੀ ਨੂੰ ਜਾਣ ਇਹ ਮੇਰੀ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਲੈ ਕੇ ਨਹੀਂ ਬਣਾਈ। ਬਹੁਤ ਨਾਈਸ ਮੁੰਡਾ ਜੀ ਸਾਡਾ। ਹਾਂਜੀ ਸਾਡੀਆਂ ਬੱਚੀਆਂ ਸਾਹਮਣੇ ਆਏ ਇਹਨਾਂ ਦਾ ਫਸਲ ਇਕੱਠੇ ਖੇਡਦੇ ਵੱਡੇ ਇੱਥੋਂ ਤੱਕ ਬ੍ਰਦਰ ਇੰਗਲੈਂਡ 'ਚ ਇਕੱਠੇ ਹੀ ਆ ਸਾਰੇ ਮੁੰਡੇ ਸਾਡੇ। ਇਹ ਖੇਡਣ ਲੱਗ ਪਿਆ, ਉਹ ਯਾਦ ਹੀ ਨਹੀਂ ਸੀ ਵੀ ਇਹ ਸੋਚਿਆ ਵੀ ਨਹੀਂ ਸੀ ਵੀ ਇਹਨਾਂ ਇਹ ਕੁਛ ਹੋਏਗਾ। ਅਭੀ ਮੈਂ ਸਿੱਖਾਂ ਅੰਕਲ ਨੂੰ ਅੱਗੇ ਪੁੱਛਿਆ ਨਹੀਂ ਹੈ। ਮੈਂ ਕਿਹਾ ਅੰਕਲ ਜੀ ਮੈਂ ਜ਼ਰੂਰ, ਮੇਰੀ ਆਦਤ ਸੀ ਕਿ ਮੈਂ ਜ਼ਰੂਰ ਲਾਈਵ ਤੁਹਾਡਾ ਦੇਖਣਾ। ਕਹਿੰਦੇ ਪੁੱਤਰ ਅੰਗੂਠਿਆ ਆ, ਕਹਿੰਦਾ ਚਾਹ ਦਾ ਕੱਪ ਫੜਾ ਕੇ ਗਏ ਮੈਨੂੰ। ਕਹਿੰਦੇ ਤੁਸੀਂ ਅੰਕਲ ਚਾਹ ਪੀਓ, ਮੈਂ ਆਇਆ 2 ਮਿੰਟ ਮਿਲ ਕੇ। ਜਿਹੜਾ ਸੰਦੀਪ ਲੁੱਦਰਪੁਰੇ ਨੂੰ ਬਾਹਰ ਛੱਡਣ ਹੀ ਆਇਆ ਆ ਅਤੇ ਉਹਨੂੰ ਛੱਡਿਆ ਅਤੇ ਨਾਲ ਖੁਦਮਾ ਜਿੱਦਾਂ ਕਰਾਉਣ ਲੱਗ ਗਏ ਆ। ਕਹਿੰਦੇ ਇੱਕ ਮੁੰਡੇ ਨੂੰ ਆਵਾਜ਼ ਮਾਰੀ, ਗੱਲ ਸੁਣੀ ਉੱਥੋਂ ਗੱਲਾਂ ਇਹ ਗੱਲ ਇੱਥੇ ਕਹਿੰਦੇ ਪਤਾ ਹੀ ਨਹੀਂ ਕਿੰਨਾ ਨੇਚਰ ਬਹੁਤ ਵਧੀਆ ਨੇਚਰ। ਉੱਚੀ ਤੇ ਇਹਨੇ ਬੋਲਣਾ ਹੀ ਨਹੀਂ ਕਿਉਂਕਿ ਇਹ ਥੋੜ੍ਹਾ ਜਿਹਾ ਕਾਹਲੀ ਬੋਲਦਾ, ਬਹੁਤ ਘੱਟ ਬੋਲਦਾ। ਇੰਨਾ ਵਧੀਆ ਨੇਚਰ। ਹਾਂਜੀ ਤਿਆਰੀ ਆ। ਹਾਂਜੀ नहीं बहुत सारे है मगर फिर मेरे को जो दिखाऊंगा तो मैं फिर ये तो कभी पुरानी है तो दूसरी गल मैं नाल आऊंगा कभी छोटी छोटी दूर तरह की है दोनों ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅਭਿਆਨ ਰਹੇ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅਭਿਆਨ ਰਹੇ। अजय स्टैंड कर फ्रेम च रखी है ऊपर बनाया ਉਹ ਵੀ ਆਪਾਂ ਜਦੋਂ ਗਰਾਊਂਡ 'ਚ ਜਾ ਕੇ ਕੌਣ ਵੀ ਉੱਥੇ ਜਾ ਕੇ ਕੈਮਰਾ ਲਾ ਕੇ ਕਰਾਂਗੇ, ਲੋਕਾਂ ਨੂੰ ਵੀਡੀਓ ਦਿਖੂਗਾ ਹੈ ਨਾ।
ਵੀ ਆ ਪਿੰਡ ਵਾਲਿਓ, ਅੱਜ ਕਬੱਡੀ ਦਾ ਬੱਬਰ ਸ਼ੇਰ ਆਪਣਾ ਲਾਸਟ ਮੈਚ ਕਬੱਡੀ ਦਾ ਖੇਡਣ ਜਾ ਰਿਹਾ। ਸਾਰੇ ਆਓ ਗਰਾਊਂਡ, ਉਹਦਾ ਲਾਸਟ ਮੈਚ ਤੁਹਾਨੂੰ ਦਿਖਾਈਏ। ਕਬੱਡੀ ਸ਼ਹੀਦ ਸੁਖਬੀਰ ਸਿੰਘ ਨੰਗਲ ਅਪੀਆਂ ਅਮਰ ਰਹੇ। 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 ਸੁਖਬੀਰ ਸਿੰਘ ਨੰਗਲ ਅਪੀਆਂ ਅਮਰ ਰਹੇ। ਕਬੱਡੀ ਦਾ ਅੰਤ ਕਾਇਆ ਹੋ ਗਿਆ ਕਿੰਨੇ ਜੀ ਕਰਨਾ ਕਬੱਡੀ ਤੱਕ ਤੱਕ ਬਾਈ ਲੈ ਗਿਆ ਕਬੱਡੀ ਕਰਦਾ ਹੀ ਜਾਏਗਾ। ਉਹ ਕਿੱਥੇ ਮੂੰਹ ਦਾ ਬਣਾਉਂਦਾ ਹੀ ਭਾਈ ਗੱਲ ਮੂੰਹ ਤੇ ਗੱਲ ਨਹੀਂ ਮੁੜ ਕੇ ਫੇਰ ਉਦੋਂ ਨਾ ਹੋਣਾ ਇਹ ਨਹੀਂ ਹੈਗਾ। ਹੋਰੇ ਨਾ ਲੱਗ ਜਾਏ ਇਹ ਤੇ ਰੋਕ ਪਾਣਾ ਕੋਈ ਸਬਜ਼ੀ ਸਾਫ ਨਹੀਂ ਗੱਲ ਹੈ ਕਬੱਡੀ ਸ਼ਹੀਦ ਕੁਲਦੀਪ ਸਿੰਘ ਨੰਗਲ ਅਪੀਆਂ ਅਮਰ ਰਹੇ। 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 ਉਹ ਅੱਗੇ ਜਾ ਤੂੰ ਸੁਣਿਆ ਨਹੀਂ ਇੱਕ ਵਾਰੀ ਕਬੱਡੀ ਸ਼ਹੀਦ ਅੱਗੇ ਜਾ ਤੂੰ ਕੁਲਦੀਪ ਸਿੰਘ ਨੰਗਲ ਅਪੀਆਂ ਅਮਰ ਰਹੇ। ਯਾਰ ਕਿਹੜੀ ਬੋਲੀ ਸਮਝਦਾ ਅੱਗੇ ਜਾ ਤੂੰ ਹੋਰ ਜਾ ਕੇ ਲਾਤੀ ਨੰਗਲ ਅਪੀਆਂ ਅਮਰ ਰਹੇ। ਅੱਗੇ ਜਾ ਭਾਈ ਤੂੰ ਮੋਰੇ ਲਾਤੀ ਆ ਸੰਦੀਪ ਸਿੰਘ ਨੰਗਲ ਅਪੀਆਂ ਅਮਰ ਮੈਂ ਕਿਹਾ ਰਹੇ। ਅੱਗੇ ਜਾ ਤੂੰ ਮੋਰੇ ਲਾਤੀ ਆ ਤੈਨੂੰ ਰੋਕਣ ਦਾ ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅਪੀਆਂ ਅਮਰ ਰਹੇ। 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 ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅਪੀਆਂ ਅਮਰ ਰਹੇ।
ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸਿੰਘ ਸੰਧੂ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ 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 ਸੰਧੂ ਨੰਗਲ ਅੰਬੀਆਂ ਅਮਰ ਰਹੇ। ਸੰਦੀਪ ਸੰਧੂ ਤੇਰੀ ਸੋਚ ਤੇ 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 ਕਬੱਡੀ ਸੰਦੀਪ ਸੰਧੂ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸੰਦੀਪ ਸੰਧੂ ਨੰਗਲ ਅੰਬੀਆਂ ਅਮਰ ਰਹੇ। ਕਬੱਡੀ ਸੰਦੀਪ ਸੰਧੂ ਨੰਗਲ ਅੰਬੀਆਂ ਅਮਰ ਰਹੇ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਕਬੱਡੀ ਸ਼ਹੀਦ ਸੰਦੀਪ ਸੰਧੂ ਨੰਗਲੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸੰਧੂ ਨੰਗਲੰਬੀਆਂ ਅਮਰ ਰਹੇ। ਹਜੀ ਬਾਈ ਤੇਰੀ ਸੋਚ ਤੇ, ਹਜੀ ਬਾਈ ਤੇਰੀ ਸੋਚ ਤੇ, ਹਜੀ ਬਾਈ ਤੇਰੀ ਸੋਚ ਤੇ, ਹਜੀ ਬਾਈ ਤੇਰੀ ਸੋਚ ਤੇ। ਕਬੱਡੀ ਸ਼ਹੀਦ ਸੰਦੀਪ ਸੰਧੂ ਨੰਗਲੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸੰਧੂ ਨੰਗਲੰਬੀਆਂ ਅਮਰ ਰਹੇ। ਕਬੱਡੀ ਸ਼ਹੀਦ ਸੰਦੀਪ ਸੰਧੂ ਨੰਗਲੰਬੀਆਂ ਅਮਰ ਰਹੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਪਿੰਡ ਦੇ ਗਰਾਊਂਡ ਦੇ ਸੰਸਥਾ ਅੰਤਮ ਕਰਵਾਏ ਜਾਣਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲੰਬੀਆਂ ਅਮਰ ਰਹੇ। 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 ਮੇਰੀ ਬੇਨਤੀ ਆ, ਜਿੰਨੇ ਵੀ ਸੰਦੀਪ ਭਾਈ ਨੂੰ ਪਿਆਰ ਕਰਨ ਵਾਲੇ ਆਏ ਹੋ ਰੱਬ ਵਰਗੇ, ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿੱਦਾਂ ਆਪਾਂ ਉਹਦੇ ਮੈਚਾਂ ਨੂੰ ਬੜੇ ਪਿਆਰ ਨਾਲ ਸਤਿਕਾਰ ਨਾਲ ਦੇਖਦੇ ਸੀ, ਉਦਾਂ ਆਪਾਂ ਦਾਇਰੇ ਦੇ ਬਾਹਰਲੀ ਸਾਈਡ ਹੀ ਸਾਰਿਆਂ ਨੇ ਬੈਠ ਕੇ ਅੱਜ 22 ਮੈਚ ਜਿਹੜਾ ਉਹ ਦੇਖਣਾ, ਉਹਨੇ ਆ ਕਰਨਾ, ਉਹ ਅੱਜ ਆਪਾਂ ਗਰਾਊਂਡ ਦੇ ਵਿੱਚ ਉਹਦਾ ਲਾਸਟ ਸੁਪਨਾ ਜਿਹੜਾ ਪੂਰਾ ਕਰਨਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਕਰਦਾ ਵੀ ਪਲੀਜ਼ ਕੋਈ ਵੀ ਵੀਰ ਜਿਹੜਾ ਉਹ ਇੱਥੇ ਜਿਹੜਾ ਦਾਇਰਾ ਲੱਗੇ ਤੋਂ ਅੰਦਰ ਨਾ ਆਵੇ। ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਨੇ ਆਪੋ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਣਾ। ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਉਹਦਾ ਆਪਾਂ ਜਿਹੜਾ ਲਾਸਟ ਕਬੱਡੀ ਦੇ ਬੱਬਰ ਸ਼ੇਰ ਦਾ, ਸਾਡੀ ਖੇਡ ਕਬੱਡੀ ਦੇ ਸ਼ਹੀਦ ਦਾ ਲਾਸਟ ਮੈਚ ਜਿਹੜਾ ਆਪਾਂ ਦੇਖਣਾ, ਸਾਰਿਆਂ ਨੇ ਬੜੇ ਸਤਿਕਾਰ ਤੇ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਦੇ ਹੋਏ ਇਸ ਦਾਇਰੇ ਤੋਂ ਬਾਹਰ ਹੀ ਸਾਰੇ ਬੈਠ ਕੇ ਇਹ ਸਾਰੇ ਮੈਚ ਦਾ ਦਰਸ਼ਨ ਕਰਨੇ ਆ। ਸਾਰੀ ਸੰਗਤ ਅੱਗੇ ਬੇਨਤੀ, ਸਾਰਿਆਂ ਨੂੰ ਦਰਸ਼ਨ ਕਰਵਾਏ ਜਾਣਗੇ। ਪਿਆਰ ਤੇ ਸਤਿਕਾਰ ਦੇ ਨਾਲ, ਸ਼ਾਂਤੀ ਦੇ ਨਾਲ ਤੁਸੀਂ ਸਾਰਿਆਂ ਨੇ ਦਰਸ਼ਨ ਕਰਨੇ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਪਲੀਜ਼ ਬੇਨਤੀ ਹੈ ਗਰਾਊਂਡ 'ਚ ਕੋਈ ਵੀ ਵੀਰ ਬਿਨਾਂ ਪਲੇਅਰਾਂ ਤੋਂ ਤੇ ਪਰਿਵਾਰ ਤੋਂ ਕੋਈ ਗਰਾਊਂਡ 'ਚ ਨਾ ਜਾਣ ਦੀ ਕੋਸ਼ਿਸ਼ ਕਰੇ ਬਾਹਰਲੀ ਸਾਰੇ ਨੇ ਬੈਠਣਾ ਬੇਨਤੀ ਆ भाई बाहर ही रहो बेनती है बस नन्नी उधर ना क्यों इंग्लैंड फेडरेशन बाकी हो रहा जेडे खाली कराइए मेरे भरा इथों खाली करिए एक साइड भरा खाली कर दो भरा खाली कर दो एक साइड से कितने हो जाओ भाई सर जगह दे लो ਬੇਨਤੀ ਹੈ ਵੀ ਕੋਈ ਗਰਾਊਂਡ ਦੇ ਵਿੱਚ ਕੋਈ ਵੀ ਸਾਰੇ ਕਾਬੂ ਸਾਰੇ ਨਗਦ ਨੂੰ ਬੇਨਤੀ ਹੈ आ जाओ भी आ जा अगे अगे से बड़ा पीछे चल जाओ लेके हां ट्रैक्टर मोरे होगा देखो तो मारूंगा राउंड ला लिया अपन ट्रैक्टर मोरे ला साइड तो जल्दी साइड दे छोड़ दो ਵੀਰੇ ਹੌਲੀ ਰੱਖੀ रुको जी एक मिनट ਭਰਾ ਸਾਈਡ ਤੇ ਰਹੋ ਸਾਰੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ
ਨਾਲ ਪਿੱਛੇ ਆ ਰਹੀ ਹੈ ਸਾਈਡਾਂ ਤੇ ਇਧਰ ਜਿੱਥੇ ਟੈਂਟ ਲੱਗਿਆ ਸਾਰੀ ਸੰਗਤ ਉੱਤੇ ਜਾਵੇ ਇਧਰ ਗਰਾਊਂਡ 'ਚ ਨਾ ਕੋਈ ਆਵੇ ਪਲੀਜ਼ ਬਿਲਕੁਲ ਖਾਲੀ ਕਰ ਦਿਓ ਗਰਾਊਂਡ ਤੇ ਸਾਰੇ ਮੁਕਾਬਲੇ ਕਰਵਾਓ कबड्डी की संदीप नगर अंबिया अमर रहे कबड्डी शहीद संदीप सिंह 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 नगर अंबिया अमर रहे जाके ठोक के जाके ठोक के जाके ठोक के बेटी मेरी इधर नहीं हाथ जोड़े प्यार करना चाहिए कबड्डी खेलना सी मुकाबला तुम मैच देखकर आते सी ਅੱਜ ਦਾ ਲਾਸਟ ਮੈਚ ਹੈ ਸਾਰਿਆਂ ਨੇ ਆਪਾਂ ਨੂੰ ਪਿਆਰ ਨਾਲ ਇੱਕ ਲਾਸਟ ਮੈਚ ਜਿਹੜਾ ਆਪਾਂ ਦੇਖਣਾ ਮੇਰੀ ਹੱਥ ਜੋੜ ਕੇ ਬੇਨਤੀ ਆ ਕੋਈ ਵੀ ਵੀਰ ਛੋਟੇ ਸੈਂਟਰ ਜਾਣ ਦੀ ਕੋਸ਼ਿਸ਼ ਨਾ ਕਰੇ ਜਿਹੜੇ ਸੰਦੀਪ ਨੂੰ ਪਿਆਰ ਕਰਦੇ ਆ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਪਲੀਜ਼ ਉੱਥੇ ਕਿਸੇ ਨੂੰ ਨਾ ਜਾਣ ਦੇਣ ਤੇ ਹੱਥ ਜੋੜ ਕੇ ਸੰਗਤ ਅੱਗੇ ਵੀ ਬੇਨਤੀ ਆ ਵੀ ਕੋਈ ਵੀ ਵੀਰ ਉੱਥੇ ਨਾ ਜਾਣ ਦੀ ਕੋਸ਼ਿਸ਼ ਕਰੇ ਹੱਥ ਜੋੜ ਕੇ ਬੇਨਤੀ ਆ ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਅੰਬੀਆ ਅਮਰ ਹੈ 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 ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਅੰਬੀਆ ਅਮਰ ਰਹੇ ਬੇਨਤੀ ਆ ਸੰਗਤ ਨੂੰ ਇੱਥੋਂ ਨਾਲ ਹੱਥ ਜੋੜ ਕੇ ਬੇਨਤੀ ਆ ਇਹ ਦਾ ਲਾਸਟ ਮੈਚ ਆ ਪਲੀਜ਼ ਜਿੱਦਾਂ ਆਪਾਂ ਨੂੰ ਪਿਆਰ ਕਰਦੇ ਸੀ ਕੋਲ ਦਾਇਰੇ ਦੇ ਵਿੱਚ ਹੀ ਉਹ ਚਾਹੁੰਦਾ ਸੀ ਵੀ ਜਦ ਮੈਂ ਕਬੱਡੀ ਤੋਂ ਅਨਵਿਦਾ ਹੋਣਾ ਕਬੱਡੀ ਨੂੰ ਸਾਥ ਲੈਣਾ ਉਹ ਜਿੱਦਾਂ ਉਹ ਕਰਨਾ ਚਾਹੁੰਦਾ ਸੀ ਉਹ ਪਰਿਵਾਰ ਨੇ ਆ ਸਾਰੇ ਉਹਦੇ ਸਾਥੀਆਂ ਨੇ ਵੀ ਉਹਦਾ ਲਾਸਟ ਜਿਹੜਾ ਸੁਪਨਾ ਸੀ ਵੀ ਜਿੱਤ ਜੈਸ ਕਰਨਾ ਕਬੱਡੀ ਤੋਂ ਸਵਾਦ ਲੈਣਾ ਜੋ ਗਰਾਊਂਡ ਦੇ ਵਿੱਚ ਕਰਨਾ ਚਾਹੁੰਦਾ ਸੀ ਤੇ ਉਹ ਸਾਰਾ ਕੁਝ ਜਿਹੜਾ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਇਹ ਗੋਲ ਦਾਇਰਾ ਬਣਾਇਆ ਗਿਆ ਹੱਥ ਜੋੜ ਕੇ ਬੇਨਤੀਆਂ ਨਾਲ ਸਾਰਿਆਂ ਨੇ ਲਾਸਟ ਪੂਰਾ ਦੇਖਣਾ ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਅੰਬੀਆ ਅਮਰ ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਸਾਰਾ ਜਾ ਕੇ ਠੋਕ ਕੇ ਕਰਦੇ ਨਾਮ ਵਾਹਿਗੁਰੂ ਕਰਦੇ ਨਾਮ ਵਾਹਿਗੁਰੂ ਬੇਨਤੀ ਹੈ ਮੇਰੀ ਸੰਗਤ ਨੂੰ ਵੀ ਪਲੀਜ਼ ਗਰਾਊਂਡ 'ਚ ਨਾ ਆਉਣ ਦੀ ਕੋਸ਼ਿਸ਼ ਕਰੋ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਚਰਨਾਂ 'ਚ ਬੇਨਤੀ ਆ ਜੋ ਸੰਦੀਪ ਨੂੰ ਪਿਆਰ ਕਰਦੇ ਆ ਬੇਨਤੀ ਆ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਦੇ ਹੋਏ ਪਲੀਜ਼ ਗਰਾਊਂਡ 'ਚ ਨਾ ਆਓ ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਅੰਬੀਆ ਅਮਰ ਰਹੇ ਕਬੱਡੀ ਸ਼ਹੀਦ ਸੰਦੀਪ ਸਿੰਘ ਨਗਰ ਅੰਬੀਆ ਅਮਰ ਰਹੇ ਕਬੱਡੀ ਸੰਦੀਪ ਸਿੰਘ ਨਗਰ ਅੰਬੀਆ ਅਮਰ ਰਹੇ ਜਿਹੜੀ ਸੰਗਤ ਅਗਰ ਆ ਰਹੀ ਆ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਉਹ ਬਾਹਰਲੀ ਸਾਈਡ ਖੜ ਜੇ ਹੱਥ ਜੋੜ ਕੇ ਬੇਨਤੀ ਸਾਰੀ ਸੰਗਤ ਨੂੰ ਦਰਸ਼ਨ ਕਰ ਲੈਣ ਦਿਓ ਜਿਹੜੇ ਵੀਰ
ਮਗਰ ਆ ਰਹੇ ਹੱਥ ਜੋੜ ਕੇ ਬੇਨਤੀ ਆ ਦਰਸ਼ਨ ਕਰ ਰਹੇ ਹੋ। ਇਹ ਬੱਬਰ ਸ਼ੇਰ ਦਾ ਅੱਜ ਲਾਸਟ ਮੈਚ ਆ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆ ਅਮਰ ਰਹੇ। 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 ਇੱਕ ਬੇਨਤੀ ਆ, ਜੇ ਸੰਦੀਪ ਨੂੰ ਤੁਸੀਂ ਪਿਆਰ ਕਰਦੇ ਹੋ, ਜੋ ਉਹਦਾ ਲਾਸਟ ਸੁਪਨਾ ਸੀ, ਜਿਹੜੇ ਚਾਹੁੰਦੇ ਆ ਵੀ ਕੀ ਸੁਪਨਾ ਸੀ ਉਹ ਦੇਖਿਆ ਚਾਹੁੰਦਾ ਤਾਂ ਪਲੀਜ਼ ਗਰਾਊਂਡ ਤੋਂ ਬਾਹਰ ਆ ਜਾਓ। ਮੇਰੀ ਚਾਹੁੰਦਾ ਚ ਬੇਨਤੀ ਹੈ ਤੁਹਾਡੇ, ਪਲੀਜ਼ ਦਾਇਰੇ ਤੋਂ ਬਾਹਰ ਆ ਜਾਓ। ਤੁਹਾਨੂੰ ਸੰਦੀਪ ਦੇ ਪਿਆਰ ਕਰਨ ਵਾਲਿਆਂ ਨੂੰ ਮੇਰੀ ਬੇਨਤੀ ਹੈ, ਜਿਹੜਾ ਵੀ ਸੰਦੀਪ ਨੂੰ ਪਿਆਰ ਕਰਦਾ ਪਲੀਜ਼ ਦਾਇਰੇ ਤੋਂ ਬਾਹਰ ਆ ਜਾਓ। ਉਹਦਾ ਲਾਸਟ ਸੁਪਨਾ ਸੀ, ਅੱਜ ਉਹਦਾ ਲਾਸਟ ਮੈਚ ਆ। ਪਲੀਜ਼ ਮੈਂ ਬੇਨਤੀ ਕਰਦਾ, ਉਹਦਾ ਲਾਸਟ ਸੁਪਨਾ ਜਿਹੜਾ ਉਹਦਾ ਲਾਸਟ ਮੈਚ ਦੇਖਣ ਦੇ ਲਈ ਸਾਰੇ ਇਸ ਦਾਇਰੇ ਤੋਂ ਬਾਹਰ ਆ ਜਾਓ। ਨੰਗਲ ਅੰਬੀਆ ਦੀ ਗਰਾਊਂਡ 'ਚ ਆਪਾਂ ਉਹਦਾ ਲਾਸਟ ਜੋ ਚਾਹੁੰਦਾ ਸੀ ਵੀ ਜਦ ਮੈਂ ਇਹ ਕਬੱਡੀ ਤੋਂ ਪ੍ਰਯਾਸ ਲੈਣਾ, ਮੈਂ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਲਿਆ ਕੇ ਗਰਾਊਂਡ 'ਚ ਆਪਣੇ ਬੱਚਿਆਂ ਨੂੰ ਗਰਾਊਂਡ ਦੀ ਮਿੱਟੀ ਲੈ ਕੇ ਜਾਣੀ ਆ। ਮੇਰੇ ਨੂੰ ਕਬੱਡੀ ਖੇਡਣ ਉਹ ਜਿਹੜਾ ਉਹ ਗਰਾਊਂਡ 'ਚ ਪੂਰਾ ਕਰਨਾ ਬੇਨਤੀ ਆ। ਪਲੀਜ਼ ਗਰਾਊਂਡ ਤੋਂ ਬਾਹਰ ਆਇਓ। ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆ ਅਮਰ ਰਹੇ, ਅਮਰ ਰਹੇ। ਬੇਨਤੀ ਆ ਜਿਹੜੇ ਸੰਦੀਪ ਨੂੰ ਪਿਆਰ ਕਰਦੇ ਆ, ਸੰਦੀਪ ਤੇਰੀ ਸੋਚ ਉਹ ਅੱਕਿਆ ਨਹੀਂ, ਉਹ ਥੱਕਿਆ ਨਹੀਂ, ਉਹ ਰੁਕਿਆ ਨਹੀਂ, ਉਹ ਝੁਕਿਆ ਨਹੀਂ। ਉਹ ਸੱਚ ਲਈ ਮਰ ਮਿਟਿਆ, ਸ਼ਹੀਦ ਹੋ ਗਿਆ। ਉਹ ਸੱਚ ਲਈ ਸ਼ਹੀਦ ਹੋ ਗਿਆ। ਸੰਦੀਪ ਤੇਰੀ ਸੋਚ ਤੋਂ ਕਬੱਡੀ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆ ਅਮਰ ਰਹੇ। ਬੇਨਤੀ ਮੇਰੀ ਪਿਆਰਾ, ਪਲੀਜ਼ ਇਹ ਤੋਂ ਕਲੀਅਰ ਕਰ ਲਓ। ਸਿਰਫ ਪਰਿਵਾਰ ਤੇ ਜਿਹੜੇ ਪਲੇਅਰ ਸਾਥੀ ਆ ਉਹੀ ਰਹਿਣ, ਬਾਕੀ ਪਲੀਜ਼ ਸਾਰੇ ਉੱਥੇ ਸਾਈਡ ਤੇ ਹੋ ਜਾਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਮੇਰੀ ਹੱਥ ਜੋੜ ਕੇ ਬੇਨਤੀ ਆ, ਬਾਰ-ਬਾਰ ਮੈਂ ਬੇਨਤੀ ਕਰ ਰਿਹਾ ਵੀ ਪਲੀਜ਼ ਉੱਥੇ ਚਲੇ ਜਾਓ। ਮਿਹਨਤ ਤੁਸੀਂ ਪਿਆਰ ਕਰਦੇ ਹੋ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖਦੇ ਹੋ, ਕਿਉਂਕਿ ਉਹ ਆਪਾਂ ਜਿਹੜੀ ਰਸਮ ਆ ਉਹ ਪੂਰੀ ਕਰਨੀ ਗਰਾਊਂਡ। ਪਲੀਜ਼ ਸਮਝੋ ਮੇਰੀ ਗੱਲ ਨੂੰ, ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਚਰਨਾਂ ਦਾਇਰੇ ਤੋਂ ਉਧਰ ਬਾਹਰਲੀ ਸਾਈਡ ਸਾਰੇ ਚਲੇ ਜਾਓ, ਉੱਥੇ ਨਾ ਫਿਰੋ ਵੀਰ। ਉਦੋਂ ਕਹਿੰਦਾ ਜਿਹੜੇ ਖੜੇ ਹੋ ਭਰਾ ਬਣ ਕੇ ਰਿਕਵੈਸਟ ਮੰਨ ਲਓ, ਭਰਾ ਬਣ ਕੇ ਮੇਰੀ ਬੇਨਤੀ ਆ, ਚਲੇ ਜਾਓ। ਉੱਥੇ ਹੀ ਖੜੇ ਆ ਤੁਸੀਂ, ਮੇਰੀ ਗੱਲ ਸੁਣ ਕੇ ਨਹੀਂ ਜਾ ਰਹੇ, ਤੁਸੀਂ ਉਹਨੂੰ ਪਿਆਰ ਕਰਦੇ। ਬੇਨਤੀ ਮੇਰੀ ਮੰਨ ਲਓ, ਭਰਾ ਬਣ ਕੇ ਪਲੀਜ਼ ਚਲੇ ਜਾਓ ਬਾਹਰਲੀ ਸਾਈਡ। ਪਲੀਜ਼ ਰਿਕਵੈਸਟ ਹੈ, ਪਲੀਜ਼ ਨੂੰ ਪਿਆਰ ਕਰ ਦਿਓ। ਬੇਨਤੀ ਆ, ਤੁਸੀਂ ਚਾਹੁੰਦੇ ਹੋ ਦਾਸ ਰਾਸੂ ਸਾਰੇ ਦੋਸਤ ਥੋੜਾ ਲਾਸਟ ਮੈਚ ਆ ਬੱਬਰ ਸ਼ੇਰ ਦਾ, ਪਲੀਜ਼ ਮੰਨ ਲਓ ਮੇਰੀ ਗੱਲ ਸੁਣਤਾ। ਪਲੀਜ਼ ਬੇਨਤੀ ਆ, ਚਲੇ ਜਾਓ ਵੀਰ, ਹੱਥ ਜੋੜ ਕੇ ਬੇਨਤੀ ਆ, ਬਾਹਰ ਦੇ ਦਾਇਰੇ ਤੋਂ ਚਲੇ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਅਰਦਾਸ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੌਲੀ ਹੌਲੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਰ ਸੰਗਤ ਦੇ ਚਰਨਾਂ ਦੀ ਬੇਨਤੀ ਆ, ਇਹਨਾਂ ਨੇ ਦੇ ਦਰਸ਼ਨ ਕਰਦੇ ਹੋ, ਕਿਰਪਾ ਕਰਕੇ ਪਿੱਛੇ ਚਲੇ ਜਾਣਾ। ਜਿੱਦਾਂ ਹੀ ਇਹ ਵਾਲੀ ਪਾਰਟੀ ਬੀਜੇ ਦੇ ਨੇੜੇ ਇਸ ਪਾਸੇ ਲਾਉਣੀ ਹੈ, ਜਿੱਥੇ ਦਰਸ਼ਨ ਕਰਾਉਣੇ ਆ, ਉੱਥੇ ਜੋ ਕਿਸਾਨ ਮੋਰਚੇ ਵੱਲੋਂ ਝੰਡਾ ਭੇਟ ਕੀਤਾ ਜਾਣਾ, ਕਿਉਂਕਿ ਤਕਲੀਫ ਦੀ ਸੋਚ ਸੀ ਜਦੋਂ ਚੱਲ ਰਿਹਾ ਅੰਦੋਲਨ ਤੋਂ ਉਸ ਟਾਈਮ ਤੇ ਬਹੁਤ ਵੱਡਾ ਯੋਗਦਾਨ ਬੀਜੇਪੀ ਵੱਲੋਂ ਪਾਇਆ ਗਿਆ ਹੈ। ਉਹ ਯੋਗਦਾਨ ਬਦੌਲਤ ਤਕਲੀਫ ਦੀ ਹੈ। ਇਸ ਕਰਕੇ ਸੰਯੁਕਤ ਮੋਰਚੇ ਵੱਲੋਂ ਕਿਸਾਨ ਆਗੂ ਆਏ ਹੋਏ ਨੇ, ਉਹਨਾਂ ਨੇ ਝੰਡਾ ਭੇਟ ਕਰਨਾ ਹੈ। ਉਹਦੇ ਨਾਲ ਹੀ ਮਨਦੀਪ ਸਿੰਘ ਇੰਗਲੈਂਡ ਵਾਲੀ ਫੈਡਰੇਸ਼ਨ ਉਹ ਸੈਕਟਰੀ ਵੱਲੋਂ ਬੇਨਤੀ ਕਰਦੇ ਨੇ ਬਤੌਰ ਇਸ ਕਰਕੇ ਇੰਗਲੈਂਡ ਪਾਰਟੀ ਫੈਡਰੇਸ਼ਨ ਵੱਲੋਂ ਵੀ ਉਹਦੇ ਸੰਗੀ ਕਰਦੇ ਹੋਏ ਅੰਦਰ ਜਿਹੜਾ ਸਿੱਧਾ ਕਰਨਾ ਹੈ, ਉਹ ਵੀ ਝੰਡਾ ਭੇਟ ਕਰਨਾ ਹੈ। ਔਰ ਦਿੱਲੀ ਦੇ ਵਿੱਚ ਭਾਜੀ ਦੱਸ ਦੇ ਮਾੜਾ ਜਿਹਾ, ਗੱਡੀ ਐਨੂੰ ਕਰ ਦੇ। ਇੱਕ ਜਣਾ ਦੱਸੋ ਉਹਨੂੰ ਵਿਚਾਰੇ ਨੂੰ ਵੀ ਕਮਲ ਪੈ ਜਾਂਦਾ। ਕਮਲ ਪੈ ਜਾਂਦਾ ਸਾਰੇ ਆਉਣ ਨੂੰ ਲੈ ਜਾਓ। ਜਦੋਂ ਜਹਿਦ ਕਰਦਾ ਰਿਹਾ ਔਰ ਪੰਜਾਬ ਦੇ ਹੱਕਾਂ ਦੇ ਲਈ ਇਹਨਾਂ ਦੇ ਕੀਤਾ ਇੱਥੇ ਬੈਕ ਨਾ ਦੋ। ਇੱਕ ਜਗ੍ਹਾ ਤੇ ਇਕੱਠਰ ਹੋ ਕੇ ਆ ਜਾਓ। ਸੰਗਤ ਨੂੰ ਕੋਈ ਵੀ ਧੱਕਾ ਮੁੱਕੀ ਨਾ ਕਰੇ। ਇਸੇ ਤਰ੍ਹਾਂ ਦੇ ਨਾਲ ਲੋਕਾਂ ਸਾਰਿਆਂ ਨੂੰ ਮੌਕਾ ਦੇਣਾ ਹੈ। ਮਨਦੀਪ ਸਿੰਘ ਜੀ ਇਹਦੇ ਅੰਦਰ
ਨੂੰ ਦਰਸ਼ਨ ਕਰਨ ਵਾਸਤੇ ਸਭ ਤੋਂ ਚਿਹਰਾ ਤੇ ਪੁੱਛੇ ਉਹਨਾਂ ਤੋਂ ਬਾਅਦ ਜਦੋਂ ਬੰਦੀਆਂ ਆਈਆਂ ਹੋਈਆਂ ਜਦੋਂ ਬੰਦੀਆਂ ਦੇ ਆਗੂ ਆਏ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਜਦੋਂ ਆਗੂ ਸਨਮਾਨ ਜ਼ਰੂਰ ਬੜਾ ਪਰੇ ਹੋ ਜਾ ਭਾਈ ਪਿੱਛੇ ਹੋ ਜਾ ਭਾਈ ਭਾਈ ਰੋਕ ਲੋ ਕੋਈ ਨਹੀਂ ਆ ਕੰਮ ਨਾ ਇੱਧਰ ਉੱਧਰ ਹੋ ਗਿਆ ਥੋੜੇ ਜਿਹੇ ਬੰਦੇ ਸਟੀਲ ਵਾਲਾ ਫੱਟਾ ਚੱਕਣਾ ਬਣਾ ਜੋਰ ਨਾਲ ਉਧਰੋਂ ਚੁੱਕੋ ਸ਼ਹਿਰਾਂ ਦਾ ਜੋਰ ਨਾਲ ਪੂਰੇ ਪੰਜਾਬ ਭਰ ਤੋਂ ਵੰਡ ਤੋਂ ਨੂੰ ਪਿਆਰ ਕਰਨ ਵਾਲੇ ਚੱਲੇ ਪੂਰਾ ਚੱਲ ਬੜਾ ਯਾਰ ਜਿੰਨੇ ਵੀ ਆਏ ਹੋ ਪੈਰ ਧਿਆਨ ਨਾਲ ਕਬੱਡੀ ਫੈਡਰੇਸ਼ਨ ਦੇ ਸਾਰੇ ਮੈਂਬਰ ਉਹ ਪਹੁੰਚਣਗੇ ਕੜਮਾਸਣਾ ਪਾਓ ਬੜਾ ਬੜਾ ਖੁੱਲੇ ਹੋ ਕਬੱਡੀ ਸ਼ਹੀਦ ਤੋਂ ਪਿੱਛੇ ਹੋ ਭਾਜੀ ਆਈ ਜਾ ਦਰਸ਼ਨ ਕਰ ਰਹੇ ਆ ਕੋਈ ਨਹੀਂ ਬੜੀ ਸਾਰੀ ਕਰਾ ਕੇ ਤੋਰੀ ਜਾਓ ये बंदे पीछे जत्थे बंदियां ਨੂੰ ਚੱਲਣ ਦਿਓ ਭਾਈ ਏਦਾਂ ਨਾ ਕਰੋ ਯਾਰ ਸਾਰੇ ਆ ਜਾਓ ਭਾਈ ਓ ਭਾਈ ਏਦਾਂ ਨਾ ਕਰੋ ਭਾਈ ਆਉਣੀ ਬਈ ਵਾਰੀ ਵਾਲੇ ਸਾਰੇ ਨੇ ਬੰਦ ਲੰਘਿਆਗਾ ਅੱਗੇ ਚਲੇ ਜਾ ਬੇਨਤੀ ਜਿਹਨਾਂ ਨੇ ਦਰਸ਼ਨ ਕਰ ਲਿਆ ਹੈਲੋ ਭਾਈ ਹੋ ਜਾ ਬੜਾ ਸਾਈਡ ਤੇ ਕਰ ਲਿਆ ਉਹ ਅੱਗੇ ਚਲੇ ਜਾ ਪਲੀਜ਼ ਇਹਦਾ ਨਾ ਜਾਓ ਹੱਥ ਜੋੜ ਕੇ ਬੇਨਤੀ ਆ ਭਰਾਵਾਂ ਜੀ ਇਹਦਾ ਨਾ ਜਾਓ ਭਾਈ ਬੇਨਤੀ ਆ ਸਮਝੋ ਨਾ ਉੱਥੇ ਪਰਿਵਾਰ ਨੂੰ ਬੈਠ ਲੈ ਤੇ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਅੱਗੇ ਤੁਹਾਡੇ ਚਰਨਾਂ 'ਚ ਬੇਨਤੀ ਆ ਨਾ ਭਰਾਵਾਂ ਕੇ ਨਾ ਕਰੋ ਬੇਨਤੀ ਹੈ ਮੇਰੀ ਸਾਰੇ ਪਲੇਅਰਾਂ ਨੂੰ ਇਸ ਤੇ ਦਾਇਰਾ ਬਣਾ ਲਓ ਸਾਰੇ ਜਿੰਨੇ ਪਲੇਅਰ ਆਏ ਹੋਏ ਆ ਦਾਇਰਾ ਬਣਾ ਲਓ ਪਲੀਜ਼ ਉੱਧਰ ਚੱਲ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਉੱਧਰ ਵੀ ਹੋ ਕੋਈ ਕਰ ਲਿਆ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਓ ਯਾਰ ਮੁਲਾਜ਼ਮ ਤਾਂ ਇੱਧਰ ਹੋ ਜਾਓ ਮੈਡਮ ਮੈਨੂੰ ਕਹੋ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਇੱਧਰ ਮੜ ਜਾਓ ਪਲੀਜ਼ ਸਤਿਨਾਮ ਵਾਹਿਗੁਰੂ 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 ਇਹਨਾਂ ਨੂੰ ਕੋਈ ਯਾਰ ਮਗਰ ਹੋਈ ਭਰਾ ਬੇਨਤੀ ਹੈ ਜੀ ਸਾਰੇ ਭਰਾਵਾਂ ਨੂੰ ਜਿਹੜੇ ਦਰਸ਼ਨ ਕਰੀ ਜਾਂਦੇ ਆ ਕਿਰਪਾ ਕਰਕੇ ਉਹ ਆਪਾਂ ਸਾਰੇ ਜਾਣਦੇ ਗਰਮੀ ਵੀ ਬਹੁਤ ਜ਼ਿਆਦਾ ਇੱਥੇ ਆ ਜਿਹੜੀ ਜਥੇਬੰਦੀ ਦੀ ਰਸਮ ਹੈ ਉਸ ਤੋਂ ਬਾਅਦ ਫੈਡਰੇਸ਼ਨ ਦੀ ਜਿਹੜੀ ਰਸਮ ਆ ਦੇ ਨਾਲ ਪਰਿਵਾਰ ਦੀ ਰਸਮਾਂ ਨੇ ਉਹਦੇ ਨੂੰ ਦਰਸ਼ਨ ਕਰਕੇ ਪਲੀਜ਼ ਸਾਰੇ ਬੈਠੀ ਜਾਓ ਭਰਾਵਾ ਤਾਂ ਸਾਈਡ ਤੇ ਖੜੇ ਹੋ ਇੰਗਲੈਂਡ ਦੀ ਫੈਡਰੇਸ਼ਨ ਆਈ ਹੈ ਸਾਰੀ ਫੈਡਰੇਸ਼ਨ ਦਾ ਅਸੀਂ ਸਤਿਕਾਰ ਕਰਦੇ ਹਾਂ ਜਿਹੜੇ ਅੱਗੇ ਉਹ ਅੰਤਮ ਦਰਸ਼ਨ ਦੇ ਵਿੱਚ ਸ਼ਾਮਲ ਹੋਏ ਆ ਸਤਿਕਾਰ ਜਥੇਬੰਦੀਆਂ ਦਾ ਔਰ ਜਿੰਨੇ ਵੀ ਇਹਨੂੰ ਚਾਹੁਣ ਵਾਲੇ ਭਾਰਤ ਵਰਸ਼ ਤੋਂ ਵਿਦੇਸ਼ਾਂ ਤੋਂ ਆਏ ਹੈ ਸਾਰੇ ਦਾ ਸਤਿਕਾਰ ਹੈ ਕਿਉਂਕਿ ਪਿਆਰ ਹੈ ਕਬੱਡੀ ਦਾ ਪਿਆਰ ਸੰਦੀਪ ਨਾਲ ਪਿਆਰ ਹੈ ਕਿ ਤੁਸੀਂ ਤਾਂ ਆਇਓ ਜਦੋਂ ਪਿਆਰ ਕਰਦੇ ਹੋ ਬੇਨਤੀ ਹੈ ਆਪਾਂ ਜਿਹੜੀਆਂ ਰਸਮਾਂ ਨੇ ਇਹਨਾਂ ਦੇ ਵਿੱਚ ਦਿੱਕਤ ਨਾ ਪਾਈਏ ਰੌਲਾ ਨਾ ਲਈਏ ਬੇਨਤੀ ਹੈ ਜੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਪਲੀਜ਼ ਜਿਹੜੇ ਦਰਸ਼ਨ ਕਰੀ ਜਾਂਦੇ ਆ ਉਹ ਸਾਈਡ ਤੇ ਹੋ ਜਾਓ ਭਰਾ ਸਤਿਨਾਮ ਵਾਹਿਗੁਰੂ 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 ਇੱਕ ਬੇਨਤੀ ਹੈ ਅਸੀਂ ਪਹਿਲਾਂ ਵੀ ਕਰੀਏ ਬੇਨਤੀ ਪਿਆਰ ਨਾਲ ਹੀ ਬੇਨਤੀਆਂ ਨੇ ਕਿ ਜਿਹੜੇ ਭਰਾਵਾਂ ਨੇ ਦਰਸ਼ਨ ਕਰ ਲਏ ਆ ਹੋਰ ਵੀ ਸੰਗਤ ਬਹੁਤ ਆਈ ਆ ਸਾਰੇ ਨੂੰ ਕਰ ਲੈਣ ਇਹੀ ਬੇਨਤੀ ਜੀ ਭਰਾ ਬਣ ਕੇ ਸਭ ਨੂੰ ਸਾਰੀ ਦੇਈ ਜਾਓ ਵੀਡੀਓ ਵਾਲੇ ਭਰਾ ਥੋੜੀ ਜ਼ਰੂਰ ਪਿੱਛੇ ਨੂੰ ਆਇਓ ਜੀ ਸਤਿਨਾਮ ਵਾਹਿਗੁਰੂ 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 ਨਾਮ ਵਾਹਿਗੁਰੂ ਸਤਿਨਾਮ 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 ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਇੱਕ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਮੰਨ ਲਓ ਪਰਿਵਾਰ ਨੂੰ ਰਸਮਾਂ ਪੂਰੀਆਂ ਕਰ ਲੈਣ ਦਿਓ, ਸਭ ਦੇ ਦਰਸ਼ਨ ਲੈਣ ਬਣਾ ਕੇ ਕਰਾਵਾਂਗੇ। ਇੱਕ ਵਾਰੀ ਪਲੀਜ਼ ਸਾਈਡ ਤੇ ਚਲੇ ਜਾਓ। ਹੱਥ ਜੋੜ ਕੇ ਚਰਨਾਂ 'ਚ ਬੇਨਤੀ ਹੈ, ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਸਾਰੀ ਸੰਗਤ ਨੂੰ ਪਿੱਛੇ ਕਰ ਦਿਓ, ਲਾਈਨ ਬਣਾ ਕੇ ਸਾਰਿਆਂ ਨੂੰ ਦਰਸ਼ਨ ਕਰਵਾਵਾਂਗੇ। ਹੱਥ ਜੋੜ ਕੇ ਸੁਣਦਾ ਕਿਉਂ ਨਹੀਂ ਤੁਹਾਨੂੰ? ਬੇਨਤੀ ਹੈ ਮੇਰੀ, ਹੱਥ ਜੋੜ ਕੇ ਪਲੀਜ਼ ਤੁਹਾਨੂੰ ਕਹਿ ਰਿਹਾ, ਜਿਹੜੇ ਇੱਥੇ ਖੜੇ ਆ ਭਰਾ ਬਣ ਕੇ ਗੱਲ ਮੰਨ ਜਾਓ। ਭਰਾ ਬਣ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪਲੀਜ਼ ਹੱਥ ਜੋੜ ਕੇ ਬੇਨਤੀ ਆ, ਲਾਈਨ ਬਣਾ ਕੇ ਸਾਰਿਆਂ ਨੂੰ ਦਰਸ਼ਨ ਕਰਵਾਵਾਂਗੇ। ਹੱਥ ਜੋੜ ਕੇ ਬੇਨਤੀ ਆ, ਮੰਨ ਜਾਓ। ਹੱਥ ਜੋੜ ਕੇ ਬੇਨਤੀ ਆ, ਭਰਾ ਬਣ ਕੇ ਮੰਨ ਜਾਓ। ਹੱਥ ਜੋੜ ਕੇ ਬੇਨਤੀ ਕਰਦਾ। ਪਲੀਜ਼ ਬੇਨਤੀ ਹੈ ਮੇਰੀ ਪ੍ਰਸ਼ਾਸਨ ਨੂੰ, ਪਲੀਜ਼ ਇੱਥੇ ਜਿਹੜੀ ਸੰਗਤ ਆ ਸਰਕਾਰ ਸਾਹਿਬ ਇਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਪਲੀਜ਼ ਸਾਈਡ ਤੇ ਉਹ ਲਾਈਨ ਬਣਾ ਕੇ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਇਹਨੇ ਬਾਉਂਸਰ ਵੀਰਾਂ ਤੇ ਪ੍ਰਸ਼ਾਸਨ ਬੇਨਤੀ ਕਰਦਾ, ਸੰਗਤ ਪਲੀਜ਼ ਸੁਣ ਲਓ ਗੱਲ। ਸੰਗਤ ਨੂੰ ਬੇਨਤੀ ਕਰਦਾ, ਤੁਹਾਡੇ ਚਰਨਾਂ 'ਚ ਬੇਨਤੀ ਹੈ ਸੰਗਤ, ਹੱਥ ਜੋੜ ਕੇ ਬੇਨਤੀ ਆ ਮੇਰੀ, ਪਲੀਜ਼ ਭਾਈ ਸੁਣ ਰਿਹਾ ਤੁਹਾਨੂੰ, ਮੰਨ ਜਾਓ ਗੱਲ, ਪਲੀਜ਼ ਪਿੱਛੇ ਚਲੇ ਜਾਓ। ਭਾਈ ਪਲੀਜ਼ ਮੰਨ ਜਾਓ ਯਾਰ, ਹੱਥ ਜੋੜ ਕੇ ਬੇਨਤੀ ਕਰਦੇ, ਮੰਨ ਜਾਓ। ਸਾਰੀ ਸੰਗਤ ਨੂੰ ਬੇਨਤੀ ਹੈ, ਸ਼ਮਸ਼ਾਨ ਘਾਟ ਦੇ ਵਿੱਚ ਚਲੇ ਜਾਣ, ਜੇ ਸੰਗਤ ਨੇ ਦਰਸ਼ਨ ਕਰ ਲਏ ਆ ਪਲੀਜ਼। ਜਿਹੜਾ ਦੇਖੀ ਜਾਂਦਾ ਪਿੱਛੇ ਨੂੰ ਆਈ ਚਲੋ ਉਧਰੋਂ ਨਿਕਲੀ ਜਾਓ, ਇਧਰੋਂ ਨਹੀਂ ਦੇ, ਉਧਰੋਂ ਨਿਕਲੀ ਜਾਓ, ਮਾਤਾ ਜੀ ਉਧਰੋਂ ਨਿਕਲੀ ਜਾਓ, ਉਧਰੋਂ ਨਿਕਲੀ ਜਾਓ, ਇਧਰੋਂ ਨਿਕਲੀ ਜਾਓ। ਆਜੋ ਆਜੋ ਭਾਈ, ਆਈ ਚਲੋ ਆਈ ਚਲੋ, ਇਧਰ ਜਾਣ ਦਿਓ। ਚਲੋ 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 ਸ਼ਾਬਾਸ਼, ਲੰਘ ਜਾਓ, ਲੰਘ ਜਾਓ। ਆਜੋ ਆਜੋ ਹੁਣ ਦੀਦੀ ਦੇਖ ਲਾਇਓ, ਆਇਓ ਆਇਓ ਮਾਤਾ ਜੀ ਨੂੰ ਦੇਖ ਲਓ, ਆਂਟੀ ਨਹੀਂ ਹੋਈ ਚਲੋ ਪਿੱਛੇ ਹੋਈ ਜਾਓ, ਪਿੱਛੇ ਹੋਣਾ, ਹੋ ਜਾਓ ਆ ਜਾਓ, ਪਿੱਛੇ ਆਈ ਜਾਓ, ਨਿਕਲੀ ਜਾਓ, ਜਿੰਨੇ ਦੇਖ ਲੈ ਮੁੰਡੇ। ਚਲੋ ਚਲੋ ਚਲੋ।
ਸਤਨਾਮ ਵਾਹਿਗੁਰੂ ਚਲੋ ਚਲੋ ਉਧਰ ਨਿਕਲੀ ਜਾਓ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇੱਧਰ ਹੋ ਜਾਓ ਪੈਣਾ ਹੋ ਜਾਓ ਪਰਾਂ ਹੁਣ ਮੱਥਾ ਨਹੀਂ ਗਾ ਦੇਖ ਲੈ ਚਲੋ ਹੋ ਜਾਓ ਪਿੱਛੇ ਹੋ ਜਾਓ ਭੈਣ ਹੋ ਜਾਓ ਚਲੋ ਆਜੋ ਭਾਜੀ ਦਰਸ਼ਨ ਕਰਕੇ ਤੇ ਆਪੇ ਤੁਰੇ ਚਲੋ ਆ ਵੀ ਆ ਗਾਂ ਕੋਈ ਚਲੋ ਬਾਈ ਪਿੱਛੇ ਨੂੰ ਭਾਜੀ ਤੁਰੇ ਚਲੋ ਭਾਜੀ ਹੋਈ ਚਲੋ ਪਿੱਛੇ ਨੂੰ ਤੁਰੀ ਚਲੋ ਇੱਧਰ ਤੇ ਆ ਐਂ ਨਹੀਂ ਗੱਡੀ ਚਲੋ ਤੁਰੇ ਚਲੋ ਪਹਿਲਾਂ ਪੌਂਸ ਲਾ ਕੇ ਰਪੜੋ ਸਾਰੇ ਭਾਜੀ ਉਹ ਸਾਰੇ ਉਹ ਮੇਰਾ ਵੀਰ ਪੌਂਸਰ ਅੱਗੇ ਆ ਜਾਓ ਬਾਬਾ ਜੀ ਅੱਗੇ ਆ ਜਾਓ ਮਨੀ ਓਏ ਉਹ ਭਾਜੀ ਖੋਲੋ ਪਿੱਛੇ ਹੋ ਜਾਓ ਭਾਈ ਰੋਕ ਲਓ ਯਾਰ ਉਹ ਭਾਜੀ ਪੌਂਸਰ ਅੱਗੇ ਆ ਜਾਓ ਮਾੜਾ ਜਿਹਾ ਬਾਕੀ ਪਿੱਛੇ ਹੋ ਭਾਜੀ ਪਿੱਛੇ ਹੋ ਪੌਂਸਰ ਤੇ ਲਿਓ ਭਾਜੀ ਪਿੱਛੇ ਹੋ ਭਾਜੀ ਤੁਸੀਂ ਕਿੱਥੇ ਗਏ ਬਾਕੀ ਬਾਜ ਮਾਰਦਾ ਨਹੀਂ ਬਈ ਸਰਦਾਰ ਪਿੱਛੇ ਨੂੰ ਕਰਦੇ ਇਹਨਾਂ ਨੂੰ ਅੱਗੇ ਆ ਜਾ ਬੋਲਦਾ ਪਿੱਛੇ ਨੂੰ ਪਿੱਛੇ ਆ ਕੇ ਰੁਕ ਜਾ ਹੈਲੋ ਆ ਬੋਲ ਆਓ ਭਾਈ ਚਲੋ ਇੱਥੋਂ ਜਾਣ ਆਓ ਭਾਈ ਨਾਲ ਦੀ ਨਾਲ ਲੰਘ ਨਹੀਂ ਹੋ ਸਕਦੇ ਲੰਘ ਨਹੀਂ ਹੋ ਯਾਰ ਇੱਕ ਜਣਾ ਕਰਕੇ ਚਲੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇੱਧਰ ਦੀ ਤੋੜ ਦੋ ਹੱਥ ਕੋਈ ਨਾ ਹੱਥ ਫੜੇ ਕਿਸੇ ਦਾ ਦਰਸ਼ਨ ਕਰਕੇ ਹੱਥ ਫੜੇ ਉਹਦਾ ਕੋਈ ਬਣਦਾ ਤੇ ਫਿਰ ਭਾਈ ਸਾਰੇ ਸਤਨਾਮ ਵਾਹਿਗੁਰੂ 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 ਹਾਂ ਭਾਈ ਆਪਣਾ ਮੜੇ ਛੁਪਾ ਕਰਦੇ ਆ
ਭਾਈ ਵੀਡੀਓ ਬਾਅਦ ਚ ਬਣਾਈ ਬਾਤ ਕਰੋ ਯਾਰ ਇਹ ਦਰਸ਼ਨ ਕਰਕੇ ਕਿਰਪਾ ਕਰਕੇ ਸਾਈਡ ਤੇ ਹੋ ਜਾਓ, ਕੱਟ ਨਾ ਕਰੋ ਜ਼ਿਆਦਾ। ਬੇਨਤੀ ਆ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜਿਵੇਂ ਸਾਈਡ ਬਣਾ ਕੇ ਕਰਦੇ ਸਾਈਡ ਤੇ ਹੋ ਜਾਓ। ਕਿਰਪਾ ਕਰਕੇ ਕੱਟ ਨਾ ਕਰੋ ਤੇ ਕਰਦੀ ਬਹੁਤ ਹੈ। ਕਿਰਪਾ ਕਰਕੇ ਬੇਨਤੀ ਹੈ ਦਰਸ਼ਨ ਜਿਹਦਾ ਘਾਟਾ ਜਿਹੜਾ ਕਬੱਡੀ ਦਾ ਪੂਰਾ ਨਹੀਂ ਹੋਣਾ ਲੈਣ ਬਣਾ ਕੇ ਕੱਲਾ ਕੱਲਾ ਦਰਸ਼ਨ ਕਰਕੇ ਸਾਈਡ ਤੇ ਜਾਓ, ਗੱਲ ਨਾ ਕਰੋ। ਕਦੋਂ ਨਹੀਂ ਯਾਰ ਆਪਾਂ ਗੱਡੀ ਆਪਣੇ ਵਾਲੀ ਹੈ ਕੋਈ ਭਾਜੀ ਅਮਰ ਨੂੰ ਮੈਂ ਕਿਹਾ ਮੈਂ ਗੱਡੀ ਲੈ ਆਈ ਚਲੋ ਭਾਈ ਅੱਗੇ ਆਈ ਚਲੋ ਆ ਜਾਓ ਵੀਰੇ ਆ ਜਾਓ ਅੱਗੇ ਆਈ ਚਲੋ ਚਲੋ ਜੀ ਚਲੋ ਚਲੋ ਜੀ ਚਲੋ ਜੀ ਚਲੋ ਚਲੋ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਆਜੋ ਪਾਪਾ ਜੀ ਆਜੋ ਵੀਰੇ ਯਾਰ ਨਾਮ ਮਿਹਨਤ ਕਰ ਉਹ ਇੰਨੇ ਬਈ ਉਹਦੇ ਲਾਇਆ ਹੋਇਆ ਓਕੇ ਓਕੇ ਚਲੋ ਭਾਈ ਅੱਗੇ ਆਈ ਚਲੋ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਇਦਾਂ ਕਰ ਲੋ ਮੇਰੀ ਜਾਨ ਇੱਕ ਨਾ ਤੂੰ ਫੌਜੀ ਭਾ ਕੋਲੇ ਖੜ ਜਾ ਉੱਥੋਂ ਚਾਲੇ ਰਹਿਣ ਦੇ ਉਹਨੇ ਬਸ ਚੱਲਦਾ ਰਹਿੰਦੇ ਬਸ ਬਿਆਨ ਫੇਸਬੁੱਕ ਤੇ ਦਿਖਾ ਦਿੰਦੇ ਲੋਕਾਂ ਨੂੰ ਹਾਂ ਰੈਡੀ ਕਰ ਬਹੁਤ ਨੰਬਰ ਤੇਰੇ ਲੱਗੇ ਸਾਰੇ ਕਮਾ ਦਿੰਦੇ ਆ ਕੀ ਪਤਾ ਇੱਧਰ ਦੀ ਵਜ੍ਹਾ ਨਾਲ ਹੈ ਉੱਥੇ ਬਣਵਾਉਣ ਲੱਗ ਗਏ ਭਾਜੀ ਉੱਥੇ ਚੱਲ ਜਾ ਸਾਰਾ ਕੁਝ ਚੱਲੀ ਜਾ ਉੱਥੇ ਚੱਲ ਜਾ ਕੋਈ ਨਹੀਂ ਕੋਈ ਲਾਈਨ ਚ ਵੀਰੇ ਨਹੀਂ ਆ ਕੰਮ ਹੋਰ ਬਸ 2 ਮਿੰਟ ਵੀਰੇ ਨਹੀਂ ਵੀਰੇ ਅਨਗਾਈ ਚੱਲੀ ਬ్రో ਅਨਗਾਈ ਚੱਲੀ ਚਲੋ ਚਲੋ ਜੀ ਚਲੋ
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਜ਼ਰ ਲੈਣ ਚ ਆ ਜਾਓ ਇੱਕ ਲਾਈਨ ਚ ਹੋ ਕੇ ਤੁਰਿਆ ਉਹ ਮੇਰੀ ਗੱਲ ਸੁਣੀ ਜੀਤੇ ਉਹ ਲੇਡੀ ਨੂੰ ਪਿੱਛੇ ਲੱਗੀਆਂ ਲੈ ਕੋਈ ਨਹੀਂ ਆ ਜਾ ਲੈਣ ਵਾਈ ਜੀ ਆਈ ਜਾਣ ਦੋ ਹੁਣ ਤੁਰੇ ਆਉਂਦੇ ਤੂੰ ਹਰੇ ਆ ਸਤਿਨਾਮ ਵਾਹਿਗੁਰੂ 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 ਨਹੀਂ ਆ ਜਾ ਲੈਣ ਬਣਾ ਕੇ ਆ ਜਾ ਕੋਈ ਨਹੀਂ ਆ ਜਾ ਲੈਣ ਬਣਾ ਕੇ ਸਤਿਨਾਮ ਵਾਹਿਗੁਰੂ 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 ਸਾਰੀ ਸੰਗਤ ਨੂੰ ਬੇਨਤੀ ਹੈ ਜਨਤਾ ਦੇ ਕਿ ਜਿਨ੍ਹਾਂ ਵੀਰਾਂ ਨੇ ਦਰਸ਼ਨ ਕਰਦੇ ਸੰਗਾਰ ਘਾਟ ਦੇ ਵਿੱਚ ਪਹੁੰਚੋ ਬੇਨਤੀ ਹੈ ਕਿ ਕਿਰਪਾ ਕਰਕੇ ਜ਼ਿਆਦਾ ਦਰਸ਼ਨ ਕਰੋ ਸਾਰੇ ਜਿਹੜੇ ਰਹਿ ਗਏ ਹੈ ਦਰਸ਼ਨ ਕਰਨ ਰਹਿ ਗਏ ਆਜੋ ਲਾਈਨ ਦੇ ਵਿੱਚ ਆਗੇ ਦਰਸ਼ਨ ਕਰ ਲਓ ਜਿਹੜੇ ਦਰਸ਼ਨ ਕਰਨ ਤੋਂ ਰਹਿੰਦੇ ਹੈ ਜਿਨ੍ਹਾਂ ਨੇ ਦਰਸ਼ਨ ਕਰਦੇ ਉਹਨਾਂ ਦੇ ਚਰਨਾਂ ਦੇ ਸੰਗਾਰ ਘਾਟ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਸਾਧ ਸੰਗਤ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਆ ਜਿਹੜੇ ਪਾਣੀ ਦਰਸ਼ਨ ਕਰਨ ਤੋਂ ਰਹਿੰਦੇ ਹੈ ਦੋ ਆਪਣੇ ਸੰਗਤ ਨੂੰ ਬਾਜੇ ਕਰਨ ਦੀ ਕਿਰਪਾਲਤਾ ਕਰੋ ਤੋ ਜਿਨ੍ਹਾਂ ਨੇ ਦਰਸ਼ਨ ਕਰਦੇ ਹੈ ਉਸ ਸ਼ਾਮ ਘਾਟ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹਾਂਜੀ ਹਾਂਜੀ ਸਾਰਾ ਵੀਰਵਾਰ ਅਗਲੇ ਇੰਗਲੈਂਡ ਫੈਡਰੇਸ਼ਨ ਦੀ ਕਬੱਡੀ ਦੇ ਸਾਡੇ ਭਰਾ ਜਿੱਥੇ ਵੀ ਆਵਾਜ਼ ਸੁਣਦੇ ਨੇ ਉਹ ਗੱਡੀ ਕੋਲ ਪਹੁੰਚ ਜਾਣ ਇੰਗਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਬੇਨਤੀ ਹੈ ਭਰਾਵਾਂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਇੱਧਰ ਦੀ ਆ ਜਾਓ ਉਰੋਂ ਦੀ ਆ ਜਾਓ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਨੈਕਟਿੰਗ ਆਈ ਜਾਂਦਾ ਤੇ ਸਾਰੇ ਸਤਿਨਾਮ ਵਾਹਿਗੁਰੂ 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 ਗੇਟ ਚ ਕੀ ਹੈ ਵਾਹਿਗੁਰੂ ਸਤਿਨਾਮ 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 ਵਾਹਿਗੁਰੂ ਚਲੋ ਵੀਰ ਜੀ ਤੁਰੇ ਚਲੋ ਸਤਿਨਾਮ ਵਾਹਿਗੁਰੂ ਉੱਥੇ ਕਰਨੇ ਸਤਿਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸੋ ਇੱਕ ਵਾਰ ਫੇਰ ਜਿਹੜੀ ਪਹੁੰਚੀ ਹੋਈ ਸੰਗਤ ਹੈ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਜਿਹੜੇ ਪ੍ਰਾਤ ਦਰਸ਼ਨ ਕਰਨ ਤੋਂ ਰਹਿੰਦੇ ਆ ਕਿਰਪਾ ਕਰਕੇ ਦਰਸ਼ਨ ਕਰ ਲੈਣ, ਲਾਈਨ ਬਣਾ ਕੇ ਕੱਟ ਨਾ ਕਰੋ। ਜਿਨ੍ਹਾਂ ਨੇ ਦਰਸ਼ਨ ਕਰਦੇ ਆ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੋ। ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ। ਸਮਾਂ ਜਿਹੜਾ ਬਹੁਤ ਹੋ ਗਿਆ, ਬੇਨਤੀ ਹੈ ਸਾਰੀ ਸਾਧ ਸੰਗਤ ਦੇ ਸਾਰੇ ਭਰਾਵਾਂ ਦੇ ਜੋ ਅਮਰ ਸ਼ਹੀਦ ਸਿੰਘ ਸੰਤੋ ਨੰਗਲ ਦੀਆਂ ਤੇ ਇਹ ਅੰਤਮ ਯਾਤਰਾ ਦੇ ਵਿੱਚ ਪਹੁੰਚੇ ਨੇ। ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਿੰਘ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੇ ਦਰਸ਼ਨ ਕਰਨ ਤੋਂ ਰਹਿੰਦੇ ਨੇ ਵੀਰੇ ਉਧਰੋਂ ਨਾ ਆਓ, ਉਧਰੋਂ ਨਾ ਆਓ, ਉਧਰ ਦੀ ਆਈ ਕਿ ਜਿਨ੍ਹਾਂ ਨੇ ਦਰਸ਼ਨ ਕਰਦੇ ਹੋ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਨਿਮਰਤਾ ਸਿੰਘ ਸਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ। ਜਿਹੜੇ ਚੱਕੇ ਗਏ ਚੱਲ ਪੈ ਗਏ ਇਹਨਾਂ ਦਾ ਹੁਣ ਚੱਲ ਪਿਆ। ਮੈਨੂੰ ਤਾਂ ਕੋਈ ਚੱਕਰ ਨਹੀਂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇਹਦੇ ਸੁਣੇ ਨਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਆਪਾਂ ਖੀਸ ਚੱਕ ਕੇ ਪੁੱਛੇ ਚ ਨੇ ਵਧੀਆ ਚ ਇਧਰ ਹੋ ਜਾਓ ਪਾਸੇ ਸਾਈਡ ਤੇ ਆ ਜਾਓ। ਜਗ੍ਹਾ ਦੇ ਦਿਓ ਪਲੀਜ਼ ਸਾਰੇ ਜਾਣੇ। ਆ ਕੇ ਜਾ ਹਾਂਜੀ ਹੁਣ ਬੜਾ ਪਿੱਛੇ ਹੋ ਗਏ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਉੱਥੇ ਲਾਵਾਂਗੇ ਬੈਠਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਪਿੱਛੇ ਖੁੱਲੇ ਹੋ ਖੁੱਲੇ ਖੁੱਲੇ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ
ਸਤਿਨਾਮ ਵਾਹਿਗੁਰੂ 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 ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਠੀਕ ਠਾਕ ਤੇਰੇ ਡਰਾਈਵਰ ਨੂੰ ਭੁਲੇਖਾ ਪਈ ਆ ਜੀ ਬਿਲਾ ਗੱਡੀ ਲੈ ਐਮਐਲ ਕੇ ਪੱਚੀ ਸਾਈਡ ਤੋਂ ਹੋ ਜਾਓ ਇੱਥੇ ਉਹ ਗੇਟ 'ਚ ਵੜਦੇ ਦੋ ਮਨ ਸ਼ਾਂਤੀ ਕਰਦਾ 10000 ਰੁਪਏ
ਸਤਨਾਮ ਵਾਹਿਗੁਰੂ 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 ਚਲੋ ਚਲੋ ਸਤਨਾਮ ਵਾਹਿਗੁਰੂ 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 ਬੜਾ ਲੱਗੇ ਨਾ ਉਹ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਓਏ ਭਾਈ ਸਾਈਡ ਹੋ ਜਾਓ ਸਾਈਡ ਹੋ ਜਾਓ ਭਾਈ ਆਣਾ ਲਿਆਣਾ ਸਾਈਡ ਹੋ ਜਾਓ ਸਾਈਡ ਹੋ ਜਾਓ ਵੀ ਸਾਈਡ ਹੋ ਜਾਓ ਸਾਈਡ ਹੋ ਜਾਓ ਰਾਸ਼ਨਾ ਪਿੱਛੇ ਪਿੱਛੇ ਰਹੋ ਦੇਖੋ ਮੇਰਾ ਲੱਗਦਾ ਸਾਈਡ ਤੋਂ ਹਾਂਜੀ ਹਾਂਜੀ ਦਿਖਾਓ ਕੋਈ ਜਿਹੜਾ ਵੀ ਬੱਚੇ ਆਉਂਦੇ ਜਿੰਨੇ ਦੇਖਣਾ ਦੇ ਸਕਦੇ ਮਾੜਾ ਜਿਹਾ ਫੋਨ ਨਾਲ ਹਾਂ ਫੋਨ ਮਾੜਾ ਜਿਹਾ ਠੀਕ ਹੈ ਠੀਕ ਹੈ ਭਾਈ ਆਇਓ ਪਿੱਛੇ ਨੂੰ ਹੋਏ ਮਾੜਾ ਗਿਆਨ ਦੇ ਦੇਣਗੇ ਥੋੜਾ ਨਿਆਣੇ ਦੇਖ ਲਓਗੇ ਹੁਣ ਇਦਾਂ ਵੀ ਠੀਕ ਹੈ ਰਸਮ ਕਰਨੀ ਹੋਗਾ ਨਾ ਕੱਢ ਦੋ ਹੋ ਜਾਓ ਲੇਡੀਜ਼ ਦੇ ਸਾਰੇ ਇੱਧਰ ਲੈ ਜਾਓ ਜੈਂਟਸ ਦਾ ਇੱਥੇ ਕੋਈ ਕੰਮ ਨਹੀਂ ਉਤਾਰ ਲੇਡੀਜ਼ ਨੇ ਟਿਕਟ ਨਹੀਂ ਕਹਾ ਹੋਣਾ ਆ ਜਾਓ ਲੇਡੀਜ਼ ਨੂੰ ਉੱਤੇ ਖਾਲੀ ਕਰ ਦੋ ਠੀਕ ਹੈ ਜੀ ਸਾਰੀ ਸਾਈਡਾਂ ਖਾਲੀ ਕਰ ਦੋ ਸਾਹ ਕਿੰਨੇ ਸਾਈਡਾਂ ਆ ਜਾਓ ਇੱਧਰ ਆ ਜਾਓ ਨਾ ਆ ਸਾਈਡ ਖਾਲੀ ਕਰ ਦਿਓ ਉਹਨੂੰ ਘਰ ਇੱਧਰ ਨੂੰ ਥੋੜਾ ਪਿੱਛੇ ਕਰ ਦਿਓ ਭਾਈ ਇੱਥੋਂ ਵੇਲੇ ਬਣਾਓ ਨਹੀਂ ਆਪਾਂ ਬੰਦਾ ਨਹੀਂ ਕੋਈ ਸਾਰਾ ਕਿਤੇ ਗੋਨੀ ਕਿੱਥੇ ਤੈਨੂੰ ਟੋਨੀ ਭਾਈ ਗੋਨੀ ਕਿੱਥੇ ਇੱਥੇ ਹੀ ਆ ਉਹਦੇ ਕੋਲ ਕੜਾ ਸੀਗਾ ਕੜਾ ਮੈਂ ਪਿੱਛੇ ਸਾਰੇ ਪਿੱਛੇ ਪਹਿਲਾਂ ਪਿੱਛੇ ਸਾਰੇ ਲੇਡੀ ਨੂੰ ਪਿੱਛੇ ਕਰੋ ਆਪ ਪਹਿਲਾਂ ਪਿੱਛੇ ਲੇਡੀ ਨੂੰ ਮੈਂ ਕਿਹਾ ਗੋਨ ਕੋਈ ਨਹੀਂ ਲਾਉਣੇ ਹੱਥ ਭਾਈ ਹੱਥ ਲਾਓ ਬੋਲੇ ਬੋਲੇ ਲਾ ਲਓ ਕਿਸੇ ਨੂੰ ਕੋਈ ਮਨਾ ਨਹੀਂ ਪਿੱਛੇ ਹੋ ਜਾ ਹਵਾ ਜੀ ਭਾਈ ਰੱਖ ਕੋਈ ਨਹੀਂ ਕਰਦੇ ਕੋਈ ਬੋਲਾਂ ਦੇ ਫੇ ਕਰਦੇ ਥੋੜਾ ਕੌਨਸਲ ਲਾ ਕੇ ਥੋੜਾ ਗੈਪ ਦੇ ਦਿਓ ਹਵਾ ਨੂੰ ਚੈਂਟਸ ਨਾ ਪਿੱਛੇ ਹੋਏ ਦੋ ਸਾਰੇ
ਤੁਸੀਂ ਵੀ ਨਾਲ ਚਲੋ ਵੀਰ ਨਾਲ ਜਾਣਾ ਘੇਰਾ ਬਣਾ ਇੱਧਰ ਨੂੰ ਘੁੰਮ ਜਾਓ ਚਲੋ ਬਣੀ ਥੋੜਾ ਹੋ ਜੇ ਘੇਰਾ ਲੰਬਾ ਕਰਦਾ ਤੇ ਫੇਰ ਕਰ ਦੇਣਾ ਕੋਈ ਵਾਸਤੇ ਸਾਰੇ ਜਾਣ ਪਿੱਛੇ ਯਾਰ ਫੋਨ ਭਾਜੀ ਬਸ ਕਰੋ ਯਾਰ ਹੋ ਜੀ ਉਹ ਕੋਈ ਨਹੀਂ ਚੱਲੋ ਲਾਓ ਇਹ ਹੋਣਾ ਹੋ ਗਿਆ ਕੋਈ ਸੌਫਟਵੇਅਰ ਲੌਕ ਹੋ ਗਿਆ ਕਰਦੇ ਭਾਈ ਕਰਦੇ ਕਾਲੀ ਕਾਲੀ ਉਹਨੇ ਕੋਈ ਗੱਲ ਨਹੀਂ ਕਹਿੰਦੇ ਅੱਗੇ ਵੀ ਕਹਿਣਾ ਦਰਸ਼ਨ ਕਰਨੇ ਤਾਂ ਭਾਈ ਉਹਨੇ ਕਰਨੀ 15 ਮਿੰਟ ਪਹਿਲਾਂ ਕਾਲੀ ਉਹ ਬੁਰੇ ਕੋਈ ਕਰੀ ਕਾਲੀ ਕੋਨੇ ਕੀਤੀ ਉਹ अरदास होती है उन सारी सोचते हैं किसी का वो जोखिम से ਕਿਸੇ ਦੇ ਨਾਲ ਜੰਮਣਾ ਮੈਂ ਕਿਦੋਂ ਪੁੱਤਣਾ ਕਿਸੇ ਦੇ ਜੰਮਣਾ ਸ਼ੇਰ ਜੰਮਣ ਵਾਲਾ ਜੰਮ ਜੰਮ ਕੇ ਵੇਖੋ ਸ਼ੇਰ ਹਾਏ ਜਿੱਦੜ ਜੰਮਿਆ ਕਾਖ ਲੱਗਦੀ ਮੂੰਹ ਨੂੰ ਸਾਰੀ ਲੱਗਦੀ ਹਾਏ ਮੇਰਾ ਸ਼ੇਰ ਦੇ ਸਦਾਈ ਹਾਏ ਰੱਬਾ ਮੁੰਡੇ ਨੂੰ ਬਾਕੀ ਲਾਓ ਮੁੰਡੇ ਲਾ ਕੇ ਪੂਰਾ ਖੁੱਲਾ ਕਰ ਮੁੰਡੇ ਲਾ ਲਾ ਗਗਨ ਚਲੋ ਵੇਲ ਕਰ ਦੇ ਲੱਗੋ ਵੇਲਾ ਕਰ ਦੋ चलो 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 चलो
थोड़ा साइड से हो जाओ थोड़ा साइड से हो जाओ ਸਾਡੇ ਚਾਚਾ ਜੀ ਜਿਹੜੇ ਨੇ ਡੈਡੀ ਸਾਡੇ ਚਾਚਾ ਜੀ ਉਹਨਾਂ ਦਾ ਤਾਇਆ ਸੀਗਾ ਇੱਥੇ ਕਬੱਡੀ ਖੇਡ ਕੇ ਆਏ। चलो हो जाओ मेरे चलो हो जाओ पीछे हो जाओ पीछे बच्चे तो दिखे जाए काकी नाल जो भी तरह रास्ता करते मेरी धियां वेला कर दो लगो मेरी बस दर्शन करो पीछे हो जाओ पीछे हो जाके पैड़ा हो जाओ भाई मारा ਪਿੱਛੇ ਹੋ ਜਾਓ ਥੋੜਾ ਥੋੜਾ ਪਿੱਛੇ ਹੋ ਜਾਓ ਮਾੜਾ ਪਿੱਛੇ ਹੋ ਆਜੋ ਭਾਈ ਕੈਮਰੇ ਵਾਲੇ ਆਜੋ ਵੀਰੇ ਹੁਣ ਮਗਰ ਆਜੋ ਪਿੱਛੇ ਹੋ ਜਾਓ ਮਾੜਾ ਆਪ ਹੀ ਹੋ ਜਾਓ ਭਾਜੀ ਆਪੇ ਹੋ ਜਾਓ ਕਰ ਲੈਣ ਦੇ ਰਸਤਾ ਪਿੱਛੇ ਹੋ ਜਾਓ ਥੋੜਾ ਜਿਹਾ ਕੋਈ ਨਹੀਂ ਭਾਈ ਨਿਆਣੇ ਦੋਨੇ ਨਾਲ ਨਿਆਣੇ ਤੋੜ ਕੇ ਸਾਡੇ ਕੋਲ ਤੋੜ ਪਤਾ ਵੀ ਰੰਦੂ ਤੋੜ ਮੇਰਾ ਪਿੱਛੇ ਹੋ ਜਾ ਮੇਰੇ ਉਹ ਤਾਂ ਸਾਂਝ ਬਾਕੀ ਆਗੇ ਲਾ ਲਿਆ ਬਾਕੀ ਇੱਥੇ ਪਾ ਲਓ ਉੱਥੇ ਲਾਵਾਂਗੇ ਜੀ ਬਾਕੀ ਇੱਥੇ ਪਾ ਦਿਓ ਬਾ ਠੀਕ ਪਾਇਆ ਬੈਰ ਉੱਥੇ ਲਾ ਲੈਂਦੇ ਆ ਬਾਜੀ ਆਪਾਂ ਉੱਤੇ ਉੱਥੇ ਜਾ ਕੇ ਲਾ ਲਾਂਗੇ ਆਪਾਂ ਲਾ ਲਾਂਗੇ ਬਾਅਦ ਵਿੱਚ ਅੱਛਾ ਜਾਓ ਬੱਚੇ ਜਾਓ ਚਲੋ ਜਗਜੀਤ ਆਪਣੇ ਗਰਜੀਤ ਸਾਰੇ ਪਿੱਛੇ ਜਾਓ ਪਿੱਛੇ ਹੋ ਜਾਓ ਬੜਾ ਪਿੱਛੇ
ਕੋਈ ਨਹੀਂ ਅੱਗੇ ਜਾਂਦਾ ਸਿਰ ਕਿਹਨੇ ਨਹੀਂ ਜਾਂਦਾ ਨਹੀਂ ਯਾਰ ਹੁਣ ਚੱਲਦਾ ਬਾਈ ਬਾਤ ਆ ਥੱਲੇ ਆਇਓ ਬਾਈ ਜੀ ਅੰਕਲ ਜੀ ਆਜੋ ਮੜਾ ਜੀ ਇੱਥੇ ਹੋ ਜਾਓ ਪੂੜੀਆਂ ਜੋ ਆਜੋ ਥੋੜੇ ਵੀਰੇ ਆਇਆ ਯਾਰ ਪੂੜੀਆਂ ਦੇ ਹੋ ਜਾਓ ਭਾਈ ਆਇਓ ਯਾਰ ਪਿੱਛੇ ਮਾੜੇ ਮਾੜੇ ਹੋ ਜਾ ਪਿੱਛੇ ਜੀ ਪਿੱਛੇ ਸੰਗ ਜੀ ਪਿੱਛੇ ਆਇਓ ਬਾਬਾ ਜੀ ਆਜੋ ਪਿੱਛੇ ਨੂੰ ਯਾਰ ਆਜੋ ਪਿੱਛੇ ਨੂੰ ਆਜੋ ਭਾਈ ਕਾਹਤੋਂ ਯਾਰ ਕੀ ਫੋਨ ਨਾ ਦੇ ਕੈਮਰੇ ਕਰਨਾ ਕਿਉਂ ਜੋ ਕਰਨਾ ਤੁਸੀਂ ਦੱਸੋ ਨਹੀਂ ਨਹੀਂ ਪਹਿਲਾਂ ਇਹ ਹੁਣੇ ਪਹਿਲਾਂ ਕਿਉਂ ਪਹਿਲਾਂ ਪਲਾਸਟਿਕ ਚਾਬੀ ਦੇ ਹੋ ਗਏ ਕਿ ਜੇਬ ਚ ਕੋਈ ਨਹੀਂ ਮੂੰਹ ਛਾ ਦੇ ਨਹੀਂ ਪਾ ਦੇ ਇੱਥੇ ਭਾਜੀ ਹੋ ਗਿਆ ਅੰਦਰ ਰਹਿਣ ਦੇ ਪਾ ਦੇ